ਵੀਰੇ 1 ਮਿੰਟ ਵੀਰੇ ਆਪਾਂ ਪੁਲਿਸ ਬੁਲਾ ਲੈਣੇ ਕੋਈ ਤੁਹਾਡਾ ਕੀ ਨਾਮ ਆ ਮੇਰੀ ਗੱਲ ਸੁਣੇ ਵੀਡੀਓ ਕੋਈ ਨਹੀਂ ਹੁੰਦਾ ਨਹੀਂ ਤੁਸੀਂ ਕਿਉਂ ਰੱਖਦੇ ਹੋ ਫਿਰ ਕਿਉਂ ਜ਼ੁਲਮ ਕਰਦੇ ਹੋ नहीं तुसी छड़े ना मेरी गल सुनो तार वीरे तार जे वीडियो ते नहीं तराजा क्यों किसे दा मासूम पुत्त फड़दे हो यार क्यों ओ भी अभी केदा पुत्त है यार छड़ दो 1 मिनट छड़ दे छड़ छड़ दे छड़ छड़ दे कोई जान दे जान दे जान साहिल छड़ दे साहिल छड़ दे ओए भाई जी 1 मिनट खड़ तू 1 मिनट खड़ तू ले जाएगा 1 ना ओए 1 मिनट खड़ तू आ बां फड़ दे ओए आ बां फड़ने आले अब बां फड़ भैये तुसी रख लो ला फड़ लोगे तुसी 1 मिनट रुको 1 मिनट रुको तुसी सारेयां नु मार लो हुण तुहानू मार थोड़ी देवांगे 1 मिनट खड़ नहीं बाबा ये रोटी पहने 1 मिनट रुको पहने 1 मिनट रुको भाई कहंदा ना बंदे शराब 1 मिनट रुको ऐ तो थोड़ तरीके ना सोचदे ते 2 मिनट रुको बाबा जी तुसी मुंडे नु मारदा वे मारे किसे नु बाबा जी नहीं नहीं किसे ते गलत हो गया बड्डा भाई बड्डा भाई भज्जिया एक वीडियो हैगी आ भज्जिया मारे फड़े ही ओने भज्जिया भाई तेरे भज्जिया नहीं भज्जी ऐ तो भज्जिया जा रहे ही ते घर बैठे भज्जिया कोई की हाल ने वीरे की हाल ने हेलो तो कर ला यार हेलो तो कर ला वीरे की नाम की है तुहाडा बुलायो माड़ा तारी केड़ा उरे ओ भी बंदा फड़ी भज के ओ गए दो बंदे भज के नहीं भज के जा उपर दी उपर दी लिया के लेके आओ बंदा वीरे उरे आ देखो तुसी एक घर च तीन चार पांच बंदे ने भाई उरे हेलो वीरे छड़ दे गां छड़ दे वीरे छड़ दे छड़ छड़ दे छोड़ दो इसको बांध दो छोड़ दो इसको फड़ा दो बीबी को फड़ा दो बीबी को पकड़ा दो इधर आ जाओ भाई जी तार थोड़ा नाम है जी आजो जी आजो आजो तार भाई असीं वीडियो नहीं बंद करदे क्यों इस बच्चे पिछे आए असीं सानू नहीं पता थोड़े घर चो बहुत ने बेअंत ने यह मासूम नाबालक बच्चा जिदे पिछे आए हां जी नहीं बच्चे की छड्डो तुसीं थोड़े कोल अधिकार तो कोई है नहीं भाई जी हाँ जी तुसी छड़ दो मंद बुद्धि बच्चा कदे नहीं कहना हुंदा थोड़े कोल अधिकार तो कोई नहीं तार कोई गल नहीं थोड़े सारे घर च बंदे ने सानू किसे तो कोई इतराज नहीं सानू इतराज है जिथे ना बालक बच्चा असीं ऐ नहीं लैके जांदे ऐ तां वीरे बड़िआं दे घरों लै जांदे असीं असीं पटियाले तों आए लचकाणी पिंड तों अपना फर्ज सेवा सोसाइटी तों असीं पहलां पिछे जसरौर तों लै गए बंदा असीं संगत जी इस टाइम पुलकंजरी ते खड़े हां जी कोई गल नहीं जी भाई थोड़ी उम्र कितनी है आपकी उम्र कितनी है उम्र कितनी है पंजाबी है कि बैरी है पता नहीं सानू कोई गल नहीं वीरे मैं कहना हुण थोड़ी असी उरी हां साल तो हां जी दसो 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 उसी बोलो हां जी देखो हां जी ना ते कितने आंदे है ठीक है ए इथे आ गंदे है ए चक्के पै गए गाड़ी आ बीएस ओ केहे वाले को गोली मार दंदे या कोई भी कर दंदे पहचान नु जदों आंदे है ना फिर पहचान आ गए इहदा उत्तर मैं दिना तार वीरे देख मेरी गल हां चलो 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 सारे जिन्ने घर ने जे सारे खोल लो ना सारे दे दो दो तीन तीन ने तीन तीन ने तीन तीन तुसी आ देखो बंदे दे सिर दे हालात की ने लै जाओ नहीं असीं ऐ थोड़ी लै जाओ खत्म किवें हो चीज जो पांच चार अंदर नहीं खत्म होंदी तार सिंह थोड़ा तार सिंह है नाम कोई गल नहीं ऐनी खत्म होंदी खत्म किसी गल नहीं होंदी है चीज़ ये जो जुल्म है ना ये किसी गल नहीं होंदा एदा छड़ा छड़ा ले जाइए मैं असीं भरी जावांगे जाके आश्रम असीं बाल विभाग की टीम नूं कहने आ अमृतसर की टीम सानू कहिंदी नहीं तुहाडे नाल चार पुलिस वाले दवांगे आ फड़ी खड़े अमृतसर दे विच असीं बच्चे दसदे आ कित्थे कित्थे फसदे ने करो परचे ना ते जी सीतामढ़ी ये कहाँ पड़ता है ये कहाँ पड़ता है कौन से जिले में है सीतामढ़ी दोनों अलग अलग
कितने साल से रहते हो यहाँ पर? आपको कोई तनख्वाह देते हैं जे? कोई आपकी सेवा करते हैं जे? पटरी पकड़ा गया है? पटरी पर पकड़ा गया। पटरी पर पकड़ा गया, क्या बोला आपने? पटरी पर पकड़ा गया। बीरे एक मिनट, मेरे पर पुलिस बुला लेने कोई, थोड़ा की नाम आ, मेरी गल सुने। नहीं तुसी क्यों रख दे, फिर क्यों जुल्म कर दे? नहीं तुसी छड्डो ना, मेरी गल सुनो तार, बीरे तार, जे वीडियो ते नहीं त्राया, क्यों किसी दा मासूम पुत्त फड़दे हो यार? क्यों ओ भी अभी केदा पुत्ता यार? छड़ दो, छड़ दो, एक मिनट छड़ दे, छड़ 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 दे, कोई ना जान दे, जान दे, जान दे, जान साहिल छड़ दे, साहिल छड़ दे। ओए भाई जी एक मिनट खड़, तू एक मिनट खड़, तू ले जाएगा एक ना? ओए एक मिनट खड़, तू आ बांह फड़ दी, ओए आ बांह फड़ने वाले, अब बांह फड़ भैया, तुसी रख लो, ला फड़ लोगे तुसी, एक मिनट रुको, एक मिनट रुको, तुसी सारे नु मार लो, हुन सानू मार थोड़ी देवोगे, एक मिनट खड़, भैने एक मिनट रुको, भैने एक मिनट रुको, भाई कहना ना बंदे शराबी, एक मिनट रुको, नहीं दो मिनट रुको, ऐसी तो होर तरीके ना सोच दे, दो मिनट रुको। माड़ी जी एक मिनट रुको, आप चीज खत्म पता किदां होगी? और मेरी गल सुन वीरे, दो मिनट बाई जी, साडी खत्म पता किदां होगी? तुहानू दस दें भी किदां खत्म होऊ, दसता रहे सी, साडा थोड़े नाल बैर नहीं हैगा, साडा इहनां नाल प्यार आ, थोड़े नाल बैर नहीं है, इस तुहाडे साडे नाल की साडे की दुश्मनी उठे? तुसीं क्यों बच्चिआं नूं पिछों छड्ड के नहीं आए? नाबालिग बच्चे तो कदों कराउणे? किन्ने बंदे बई यार भरे पैने सी, सारी खाली कर देंगे, तेरे नाल वादा रहा अज, तूं रुक वीरे, आ फड़ी माड़ा मैं नंबर कड्डा, एक मिनट फड़ी, घर रह जांदे, कोई गल नहीं, कोई गल नहीं, कुछ नहीं हुंदा राजू, कुछ नहीं हुंदा, हमारे घर चल। दो मिनट रुको, तुसी दो मिनट भैने रुक जाओ, भैने तुसी ना इदां करो, बंदियां दी गल आ, तुसी रुक जाओ, दो मिनट, दो मिनट, दो मिनट, दो मिनट रुको, दो मिनट, दो मिनट, रोहित ध्यान रखना, दो मिनट रुक जाओ बुगे, आपां कोई दिक्कत नहीं, तार वीर साडा किसी ना बैर नहीं हैगा, साडे इहनां नाल मुहब्बत आ, कातों जुल्म करदे आपां? हां जी दसो, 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 एक मिनट रुको, एक मिनट रुको, तुसी गलत कहा, बंदे बुलाओ, दो मिनट रुको, अगर सेवक इन फड़ के बच्चे नूं ना भेजो, नहीं कोई गल नहीं वीरे, कोई गल नहीं, तुसी कोई गल नहीं, ब्रदर भाई साडा वड्डा, तू सातों अभी तो थोनू समझाउंदे फिरदे आ, ये लड़ाइयां ना कदे नहीं, एक मिनट मेरी गल सुन लोगे, सुन लोगे, जे मैदा हैगा सुन तां लाओगे, मेरी कितने मारता यार भाई, झूठ नहीं बोलना कदे, दो मिनट रुको भाई जी, दो मिनट रुको, एक मिनट मेरी गल नू सुनता लाओ, पहला सुनदी नहीं कोई यार, दो मिनट यार, एक मिनट सुन, एक मिनट मेरी गल सुन, ये चीज किवें खत्म होती, एक मिनट खड़ो सी, तुसीं पहला सानू जान दिओ संस्था वालों, चलो ओके ओके ठीक है, तो नहीं भी जाने तां गल, पर यह चीज खत्म पता किदां हो सकती है? देखो असीं पहला मेहनत दवाई गए, पर यह चीज खत्म, ओ डरदा तां तुहाडे तों कुट कुट के तुसीं डराया पिया हो रहे, असीं प्रूफ दिंदे आ, दो मिनट छड्ड दिओ, एक मिनट मेरी गल, यह खत्म पता किवें हो सकती है? देखो मेरी बेनती सुनो, असीं भी इंसान आ, तुसीं भी इत्थे दिओ, आपां कितें दूर तां आए नहीं, यह खत्म पता किदां हो सकती है? जदों आपां अवेयरनैस लोकां नूं जगावांगे ਤਾਹੀ ਖਤਮ ਹੋਊਗੀ ਲੜਤਾ। ਹੁਣ ਆ ਬਾਈ ਕਹਿੰਦੇ ਬੰਦੇ ਬੁਲਾ ਲਓ, ਕੀ ਹੋ ਜੂਗਾ ਉਹਦੇ ਨਸਲ ਮੇਰੇ, ਤੂੰ ਸਾਨੂੰ ਮਾਂ ਤੁਹਾਨੂੰ ਪਾਕਿਸਤਾਨ ਦੋ ਮਿੰਟ ਪਾ ਦੇ, ਸਾਡੇ ਕੋਲ ਉਹਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ, ਮਾੜੀ ਚੰਗੀ ਬੋਲੀ ਨਹੀਂ, ਮਾੜੀ ਚੰਗੀ ਨਹੀਂ ਬੋਲੀ, ਪਰ ਇਹ ਚੀਜ਼ ਪਤਾ ਕੀ ਹੈ ਜੀ, ਫਿਰ ਤੁਸੀਂ ਕਿਉਂ ਮਾਨੂ ਗਿਆ, ਪਤਾ ਕੀ ਚੀਜ਼ ਹੈ? ਦੇਖੋ ਤੁਹਾਡਾ ਏਰੀਆ ਭਰਿਆ ਪਿਆ, ਹਾਂਜੀ ਹਾਂਜੀ, ਕਿਆ ਤੈਨੂੰ ਕੋਈ ਮੜਾ ਕਿੱਥੇ ਪਾਉਂਗੇ, ਜੇ ਤਾਂ ਆਪ ਖੜ ਦੇ ਲੈ ਜੀ, ਅਸੀਂ ਤਾਂ ਨਾ ਇਹ ਚੀਜ਼ ਨੂੰ ਤੁਹਾਡੀ ਨੂੰ ਖੜ ਕੇ ਤਾਂ ਇਹ ਚੀਜ਼ ਪੂਕਾ ਖਤਮ ਹੀ ਨਹੀਂ ਹੋ ਸਕਦੀ, ਮੰਨ ਲਓ ਤੁਸੀਂ ਆਸ਼ਰਮ ਭਰੀ ਜਾਓਗੇ, ਅਸੀਂ ਇੱਥੋਂ ਲੈ ਜਾਈਏ ਨੇ ਆਸ਼ਰਮ ਭਰੀ ਜਾਂਦੇ, ਖਤਮ ਹੋ ਜੂਗੀ ਜੀ, ਤੋ ਤੁਹਾਡੇ ਬੰਦੇ ਅੰਮ੍ਰਿਤਸਰ ਜਾਂਦੇ ਨੇ ਰੇਲਵੇ ਸਟੇਸ਼ਨ ਦੇ ਫਿਰ ਚੱਕ ਲਿਆਉਂਦੇ ਨੇ, ਕਿਵੇਂ ਖਤਮ ਹੋਏ? ਪਰਚੇ ਕਰਕੇ ਖਤਮ ਹੋ ਸਕਦੀ ਹੈ, ਲੋਕਾਂ ਨੂੰ ਅਵੇਅਰ ਕਰਕੇ ਖਤਮ ਹੋ ਸਕਦੀ ਹੈ, ਕਿਵੇਂ ਖਤਮ? ਤੁਸੀਂ ਦੱਸੋ ਬਾਪੂ ਜੀ, ਇਹ ਚੀਜ਼ ਕਿਵੇਂ ਖਤਮ? ਕਿਸੇ ਦਾ ਪੁੱਤ ਆ ਨਾ, ਉਹਨਾਂ ਨੂੰ ਬਾਈ ਨੂੰ ਦੁੱਖ ਲੱਗੇ, ਮੇਰੇ ਪੁੱਤ ਦੀ ਬਾਂਹ ਫੜ ਲਿਆ, ਕਿਸੇ ਦਾ ਪੁੱਤ ਨਹੀਂ ਜੀ, ਕਿਸੇ ਦਾ ਪੁੱਤ ਨਹੀਂ, ਤੁਸੀਂ ਸੋਚ ਕੇ ਦੇਖੋ ਬਾਪੂ ਜੀ, ਇੱਕ ਮਿੰਟ ਵੀਰੇ ਤਾਰ, ਮੇਰਾ ਭਾਈ ਮੈਂ ਕਿਹਾ ਸੁਣ ਲਓ ਜਿਹਦਾ, ਦੇਖੋ ਸੁਣ, ਕੁਛ ਨਹੀਂ, ਇੱਥੇ ਜੰਗ ਤਾਂ ਕੋਈ ਲੱਗਣ ਨਹੀਂ ਲੱਗੀ ਯਾਰ, ਸਾਡਾ ਪਤਾ ਨਹੀਂ ਪਟਿਆਲੇ ਰਸਤਾ ਤੁਹਾਡਾ ਉਰੇ ਰਸਤਾ ਕੀ ਹੋ ਜਾਣਾ, ਬਾਬਾ ਜੀ ਮੇਰੀ ਗੱਲ ਸੁਣੋ ਪਹਿਲਾਂ ਇੱਕ ਮਿੰਟ, ਦੇਖੋ ਜਾਂ ਤਾਂ ਇਹ ਚੀਜ਼ ਲੋਕਾਂ 'ਤੇ ਉਨੇ ਜ਼ਿਆਦਾ ਪਰਚੇ ਕਰਾ ਕੇ ਬੰਦ ਹੋ ਸਕਦੀਆਂ, ਜਾਂ ਲੋਕਾਂ ਨੂੰ ਅਵੇਅਰਨੈਸ ਕਰਕੇ ਵੀ, ਅਵੇਅਰ ਕਰਕੇ ਵੀ ਪਾਪ ਆ, ਹੋਰ ਕਿਵੇਂ ਬੰਦ ਹੋਊ ਤੁਸੀਂ ਦੱਸੋ? ਜੇ ਛੜਾ ਛੜਾ ਕੇ ਛੜਾ ਛੜਾ, ਹਾਂਜੀ ਵੀਰ ਜੀ, ਪਤਾ ਕੀ ਹੈ ਵੀਰੇ, ਨਹੀਂ ਜਿਹੜੇ ਲੈ ਗਏ ਨਹੀਂ, ਪਤਾ ਕੀ ਚੱਕਰ ਆ, ਮੇਰੀ ਗੱਲ ਨੂੰ ਸਮਝੋ, ਦੇਖੋ ਪਹਿਲਾਂ ਬਾਪੂ ਜੀ, ਇਹ ਤਾਂ ਅਸੀਂ ਉਰੋਂ ਲਿਜਾਈ ਜਾਂਦੇ ਹਾਂ ਆਸ਼ਰਮ ਭਰੀਆਂ, ਮੈਂ ਖਤਮ ਹੋ ਜੂ ਇਹ ਚੀਜ਼,
ਖਤਮ ਤਾਂ ਜਦ ਹੋ ਜਾ ਤੁਸੀਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਜਾਣੋ ਹਟ ਗਏ ਜੀ ਹਰ ਖਤਮ ਹੋ ਜੂ ਇਹ ਚੀਜ਼ ਜੀ ਇਹ ਵੀ ਕਿਸੇ ਦੇ ਪੁੱਤ ਨੇ ਅਸੀਂ ਪਤੀ ਨਹੀਂ ਕਿੰਨੇ ਕੁ ਪਹੁੰਚਾਤੇ ਜੀ ਸਾਨੂੰ ਸਾਡੇ ਨਾਲ ਉਰੇ ਆ ਵੀ ਬੱਲੇ ਵਾਲੇ ਵੀ ਸਾਡੇ ਨਾਲ ਦੀ ਬੰਦੇ ਨੇ ਹੈਪੀ ਹੋਣੀ ਥੋੜ੍ਹਿਆਂ ਨੇੜੋਂ ਲੈ ਕੇ ਗਏ ਨੇ ਪਹਿਲਾਂ ਇੱਕ ਰੇੜੇ ਜਿੰਨਾ ਜੋੜ ਦਿੱਤੇ ਵੀਰੇ ਯਾਰ ਇੰਨਾ ਜ਼ੁਲਮ ਕਾਹਤੋਂ ਕਰਦੇ ਆ ਚਲੋ ਮੈਂ ਬਾਈ ਜੀ ਨੂੰ ਸਵਾਲ ਕਰਦੇ ਹਾਂ ਤੁਸੀਂ ਦੱਸੋ ਜ਼ੁਲਮ ਨਹੀਂ ਹੈਗਾ ਸੱਚ ਦੱਸੀ ਚੰਗਾ ਬਾਈ ਇੱਕ ਮਿੰਟ ਤੁਸੀਂ ਕਿਹਾ ਨਾ ਮੇਰੇ ਬੱਚੇ ਦੀ ਬਾਂਹ ਫੜ ਲਈ ਉਹ ਜ਼ੁਲਮ ਨਹੀਂ ਹੈਗਾ ਸੱਚ ਦੱਸਿਓ ਤੁਹਾਨੂੰ ਕੀ ਲੱਗਦਾ ਹੈ ਨਹੀਂ ਉਹ ਤਾਂ ਗਲਤੀ ਗੱਲ ਹੈ ਨਹੀਂ ਨਹੀਂ ਆ ਤੁਹਾਨੂੰ ਜ਼ੁਲਮ ਨਹੀਂ ਲੱਗ ਰਿਹਾ ਜੀ ਚੱਲ ਹੁਣ ਇਹ ਚਲੇ ਰੋਟੀ ਹੁਣ ਇਹਨਾਂ ਕਿਤੇ ਨਾ ਕਿਤੇ ਖਾਣੀ ਪ੍ਰਸ਼ਾਦਾ ਤੇ ਇਹਨਾਂ ਕੰਮ ਕਰਕੇ ਅਸੀਂ ਵੀ ਕੰਮ ਕਰਕੇ ਖਾਣਾ ਅੱਛਾ ਜੇ ਆਪਾਂ ਇਹਨੂੰ ਨਾ ਫੜੀਏ ਨਾ ਤਾਂ ਬਹੁਤ ਟਾਈਮ ਪਹਿਲਾਂ ਆਪਣੇ ਘਰੋਂ ਘਰੀ ਮੁੜ ਜਾਣਗੇ ਇਹ ਥੋੜ੍ਹੇ ਨਾਲ ਵਾਅਦਾ ਰਿਹਾ ਤੁਸੀਂ ਛੱਡ ਦਿਓ ਅਸੀਂ ਘਰੇ ਪਹੁੰਚਾ ਲੈ ਜਾਓ ਇੱਦਾਂ ਨਹੀਂ ਲੈ ਜਾਓ ਇਹ ਤਾਂ ਦੋ ਲੈ ਜਾਓ ਚਾਰ ਲੈ ਦਸ ਲੈ ਸੌ ਲੈ ਜਾਓ ਪੰਜ ਸੌ ਲੈ ਫਿਰ ਕਿਵੇਂ ਮੁੱਕ ਜੂਗਾ ਆਪਾਂ ਹੁਣ ਕੀ ਕਰ ਸਕਦੇ ਅਸੀਂ ਕਹਿੰਦੇ ਵੀ ਤੁਸੀਂ ਨਾ ਰੱਖੋ ਵੀਰੇ ਛੱਡ ਦਿਓ ਤੁਹਾਨੂੰ ਅਸੀਂ ਘਰੇ ਪਹੁੰਚਾ ਕੇ ਦਿਖਾਉਣੇ ਸਾਰੇ ਛੱਡੋ ਲੈ ਤੁਸੀਂ ਛੱਡੋ ਤੁਸੀਂ ਸੌ ਪਾਓ ਅੱਗੇ ਤੋਂ ਵੀ ਅਸੀਂ ਆਹ ਕੰਮ ਨਹੀਂ ਕਰਦੇ ਸਾਡਾ ਤੁਹਾਡੇ ਨਾਲ ਦੁਸ਼ਮਣੀ ਥੋੜੀ ਆ ਕੋਈ ਯਾਰ ਸਾਡਾ ਤੁਹਾਨੂੰ ਅਵੇਅਰ ਨਹੀਂ ਲੈ ਗਏ ਨਾ ਸਾਡੇ ਇਹਨਾਂ ਕਿੱਥੋਂ ਨਾ ਹਾਂਜੀ ਦੁਬਾਰਾ ਫੜਾ ਨਾ ਕਰੇ ਲੈਣ ਟਿਕ ਨਹੀਂ ਜੀ ਇਹ ਤਾਂ ਤੁਹਾਡੇ ਚੱਲੇ ਰਿਹਾ ਕਾਰਜ ਇਹ ਤਾਂ ਪਤਾ ਇਹਦਾ ਅੱਗੇ ਜਾ ਕੇ ਹੱਲ ਬਾਪੂ ਜੀ ਦਾ ਪੱਕਾ ਹੀ ਹੱਲ ਆ ਸਾਡੇ ਕੋਲੇ ਸੱਚ ਜਾਣਿਓ ਚੀਜ਼ ਨੂੰ ਤੁਸੀਂ 50-60% ਤੁਹਾਡੇ ਏਰੀਆ 'ਚ ਘੱਟ ਜੂ ਸਾਨੂੰ ਥੋੜ੍ਹਾ ਕਿਸੇ ਚੀਜ਼ ਦੀ ਵੇਟ 'ਚ ਐਸੀ ਵੀ ਪਰ ਸਾਡਾ ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਦੇ ਘਰੇ ਜਾ ਕੇ ਇਦਾਂ ਖੱਦੂ ਖਾਰਾ ਕਰੀਏ ਕਿਸੇ ਨਾਲ ਜਾ ਕੇ ਲੜੀਏ ਕਿਉਂ ਅਸੀਂ ਕਾਹ ਤੋਂ ਛੱਡੀ ਬੈਠੇ ਆਪਦਾ ਕੰਮ ਵੀਰੇ ਪਰ ਮਸਲਾ ਇਹ ਆ ਵੀ ਇਹ ਵੀ ਕਿਸੇ ਦੇ ਧੀਆਂ ਪੁੱਤ ਨੇ ਇਹ ਵੀ ਕਿਵੇਂ ਬਾਈ ਨੂੰ ਤਾਂ ਦੁੱਖ ਲੱਗਿਆ ਮੇਰੇ ਪੁੱਤ ਦੀ ਬਾਂਹ ਫੜ ਲਿਆਂਦੀ ਉੱਥੋਂ ਜਾ ਕੇ ਫੜ ਲਿਆਂਦਾ ਉਸ ਤੋਂ ਬਾਅਦ ਉਹ ਕਹਿੰਦਾ ਮੇਰੀ ਵੀਡੀਓ ਨਾ ਬਣ ਜੇ ਇਹ ਕੀ ਦਾ ਧੀਆ ਪੁੱਤ ਇਹ ਕੀ ਦਾ ਕੀ ਦਾ ਕੌਣ ਆ ਵੀਰੇ ਤੇਰਾ ਕਿਹੜਾ ਕੌਣ ਕਹਾਂ ਕੇ ਰਹਿਣ ਵਾਲੇ ਹੋ ਆਪ ਹੈ ਕਹਾਂ ਕੇ ਰਹਿਣ ਵਾਲੇ ਹੋ ਕਿੱਧਰ ਇੱਕ ਮਿੰਟ ਜੀ ਕਿੱਧਰ ਲਾ ਕੌਣ ਸਾ ਜ਼ਿਲ੍ਹਾ ਹੈ ਕੌਣ ਸਾ ਜ਼ਿਲ੍ਹਾ ਹੈ ਕਿੱਧਰ ਲਾ ਜ਼ਿਲ੍ਹਾ ਕੌਣ ਸਾ ਹੈ ਕਿੱਧਰ ਲਾ ਹੈ ਬਾਜੂ ਦਿਖਾਣਾ ਬਾਜੂ ਬਾਜੂ ਕੋਈ ਨਾ ਬਾਜੂ ਕੋਈ ਬਾਹ ਬੂਹ ਤੇ ਲਿਖਿਆ ਵਾ ਦੇਖਿਓ ਮੁੰਡੇ ਡਰੋ ਮਤ ਡਰੋ ਮਤ ਡਰੋ ਮਤ ਦੇਖੋ ਯਾਰ ਕਦੇ ਨਮਾਇਆ ਨਹੀਂ ਉਹ ਬਾਈ ਕਹਿੰਦਾ ਯਾਰ ਕੋਈ ਨਾ ਕੋਈ ਨਾ ਛੇੜਨ ਛੇੜਨ ਕੁਛ ਨਹੀਂ ਦਾ ਇਹ ਦੇਖੋ ਯਾਰ ਕੀ ਯਾਰ ਬੰਦਾ ਯਾਰ ਕੁਛ ਨਹੀਂ ਆਂਦੇ ਵੀਰੇ ਨਾਬਾਲਗ ਬੱਚੇ ਨੂੰ ਰੱਖਣ ਦਾ ਤਾਂ ਵੈਸੇ ਹੀ ਬਹੁਤ ਬੜਾ ਗੁਨਾਹ ਯਾਰ ਕਿੱਡੀ ਕਿੱਡਾ ਵੱਡਾ ਯਾਰ ਪਾਪ ਹੋ ਰਿਹਾ ਵੀਰੇ ਬਾਪੂ ਜੀ ਕਿਵੇਂ ਸੈੱਟ ਹੋ ਸਕਦਾ ਅਸੀਂ ਤਾਂ ਉਹਦੇ ਡੇਰਾ ਲਾ ਕੇ ਬਹਿ ਜਾਂਦੇ ਪਟਿਆਲੇ ਤੋਂ ਆ ਕੇ ਚਾਰ ਸੰਸਥਾ ਤੁਹਾਡੇ ਏਰੀਆ 'ਚ ਫਿਰੀ ਜਾਏਗਾ ਡੇਲੀ ਰੈਲੀਆਂ ਕਰਦੇ ਫਿਰ ਹਟ ਜੂਗਾ ਜੀ ਮਸਲਾ ਤਾਂ ਹੈ ਵੀ ਤੁਸੀਂ ਅੰਮ੍ਰਿਤਸਰ ਜਾਣੋ ਹਟੋਗੇ ਨਾ ਸਾਰੇ ਜਾਣੇ ਉਹਨੂੰ ਬੁਲਾਈ ਨੂੰ ਬਾਈ ਨੂੰ ਬੁਲਾਇਓ ਤਾਰ ਨੂੰ ਜੀ ਬਾਂਹ ਤਾਂ ਦੇਖਿਓ ਹਾਂ ਕੋਈ ਨਾ ਕੋਈ ਨਾ ਸੂਰੀ ਆ ਉਰੀ ਛੱਡ ਦੇ ਛੱਡ ਦੇ ਲੈ ਦੇਖੋ ਪੁੱਤ ਅਜਾ ਖਾਣਾ ਖਾ ਲਾ ਕੋਈ ਨਾ ਕੋਈ ਨਾ ਤਾਰ ਵੀਰੇ ਮੈਂ ਖਵਾ ਦੇਣਾ ਆ ਵੀਰੇ ਬਿਠਾ ਲਓ ਅੱਗੇ ਵੀ ਇੱਥੇ ਹੀ ਖਾਂਦਾ ਨਾ ਯਾਰ ਅੱਗੇ ਕਿਹਦਾ ਬੈਡਰੂਮ 'ਚ ਬਹਿੰਦਾ ਆ ਦੇ ਦੋ ਉਰੇ ਬੈਠ ਜਾਂਦਾ ਦੇਖੋ ਆ ਜਾ ਵੀਰੇ ਲੈ ਵੀਰੇ ਨਾ ਬੈਠੋ ਲੈ ਫੜ ਲੈ ਫੜ ਖਾ ਲੈਂਦੇ ਆ ਉਰੇ ਆ ਜਾ ਵੀਰੇ ਉਰੇ ਆ ਜਾ ਚਲੋ ਹੁਣ ਆਪਾਂ ਮੇਨ ਤੇ ਗੱਲ ਕਰਦੇ ਦੱਸੋ ਕਿਵੇਂ ਖਤਮ ਹੋ ਸਕਦੀ ਇਹ ਚੀਜ਼ ਦੱਸੋ ਕਿਵੇਂ ਖਤਮ ਇਹ ਤੁਸੀਂ ਦੇਖੋ ਦੇਖੀ ਨਹੀਂ ਛੱਡ ਰਹੇ ਵੀਰੇ ਅਸਲ ਜੇ ਆਪਾਂ ਸ਼ਬਦਾਂ ਦੀ ਗੱਲ ਕਰਨੀ ਤੁਸੀਂ ਮੈਨੂੰ ਕੁਐਸਚਨ ਕਰੋ ਮੈਂ ਉੱਤਰ ਦਿੰਦਾ ਹਾਂਜੀ ਜੇ ਨਾ ਤੇ ਅਸੀਂ ਇਹਨਾਂ ਨੂੰ ਕਿਤੇ ਆਉਂਦਾ ਜੀ ਹਾਂਜੀ ਇਹ ਆਪਣੇ ਆਪ ਆਉਂਦੇ ਆ ਗਾੜੀ ਆ ਤਾਰਾਂ ਲੱਗੀ ਹਾਂਜੀ ਗਾੜੀ ਤੋਂ ਚੌਂਕੀ ਵੇਖ ਲਈ ਹਾਂਜੀ ਚੌਂਕੀ ਤੋਂ ਡੰਡੇ ਮਾਰ ਕੇ ਪਿੱਛੇ ਭਜਾਉਂਦੇ ਆ ਇਹ ਆ ਮਨ ਬੁੱਧੀ ਤੁਹਾਨੂੰ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਇਹ ਭੌਂ ਭੌਂ ਕੇ ਫੇਰ ਉਧਰ ਜਾਂਦੇ ਹਾਂਜੀ ਠੀਕ ਆ ਇਹ ਮੁੜ ਕੇ ਚਲੋ ਇੱਥੇ ਘਰਾਂ 'ਚ ਆ ਜਾਂਦੇ ਆ ਪ੍ਰਸ਼ਾਦਾ ਪਾਣੀ ਮਿਲਦਾ ਉਹਨਾਂ ਨੂੰ ਤੇ ਇਹ ਖਾ ਕੇ ਤੇ ਮੁੜ ਕੇ ਚਲੋ ਟਿੱਕ ਗਿਆ ਥੋੜੇ ਦਿਨ ਹੋਇਆ ਟਾਈਮ ਦਾ ਤੇ ਜਿਹੜੇ ਤੁਹਾਡੇ ਕੋਲ ਜਾਂਦੇ ਆ ਤੇ ਤੁਸੀਂ ਇਹਨਾਂ ਨੂੰ ਜਦੋਂ ਲੈ ਬਸ ਆਹੀ ਚੀਜ਼ ਆ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਦੱਸ ਦਿੰਦੇ ਹਾਂ ਜੀ ਜਿੰਨੇ ਵੀ ਬਾਹਰ ਘਰਾਂ 'ਚ ਜਿਵੇਂ ਖੇਤਾਂ 'ਚ ਘਰ ਹੁੰਦੇ ਨੇ ਡੇਰਿਆਂ 'ਤੇ ਦੋ ਦੋ ਤਿੰਨ ਤਿੰਨ ਵੀ ਨੇ 10-10 ਕਿੱਲਿਆਂ 'ਤੇ ਇਹ ਬਾਈ ਜੀ ਕਹਿੰਦੇ ਨੇ ਚਲੋ ਠੀਕ ਆ ਹੁਣ ਤਾਂ ਕਹਿੰਦੇ ਨੇ ਵੀ ਲੈ ਜਾਓ ਲੈ ਜਾਂਗੇ ਗੱਲ ਖਤਮ ਥੋੜ੍ਹੀ ਹੋ ਜੂ ਸਾਡੀ ਸਰਕਾਰ ਜਾਗ ਰਹੀ ਆ ਬਾਈ ਜੀ ਜਿਹੜਾ ਬੰਦੂਆ ਮਜ਼ਦੂਰ ਆ ਉਹਨਾਂ ਲਈ ਕਾਨੂੰਨ ਬਹੁਤ ਵੱਡਾ ਬਣਿਆ ਵਾ ਸਾਡੀ ਸਰਕਾਰ ਜਾਗ ਰਹੀ ਆ ਤੁਸੀਂ ਦੇਖ ਲਿਓ ਅੱਜ ਨਹੀਂ ਕੱਲ੍ਹ ਜਦੋਂ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਦਿੱਲੀ ਬੈਠੇ ਤੇ ਉਦੋਂ ਵੀ ਇੱਕ ਨੋਟਿਸ ਜਾਰੀ ਕੀਤਾ ਸੀ ਕੇਂਦਰ ਸਰਕਾਰ ਨੇ ਤੇ ਤੁਹਾਡੇ ਏਰੀਆ 'ਚ ਲੋਕ ਬੰਦੇ ਵੀ ਲੈ ਗਏ ਤੇ ਥਾਣੇ 'ਚ ਲੈ ਗਏ ਤੇ ਨਾ ਜੀ ਤੇ ਤੁਸੀਂ ਫਿਰ ਦੇ ਕੇ ਛੜਾ ਕੇ ਵੀ ਲੈ ਕੇ ਆਓ ਸਭ ਗੱਲ ਕਹਿੰਦੇ ਨੇ ਨਹੀਂ ਲੈ ਕੇ ਤਾਂ ਗਏ ਤੇ ਥਾਣੇ ਵਾਲੇ ਬੰਦੇ ਲੈ ਤਾਂ ਗਏ ਤੇ ਕੁਛ ਕੁ ਬੰਦੇ ਜੀ ਇਹਦਾ ਹੱਲ ਦਾ ਇਹਦਾ ਦੇਖੋ ਪ੍ਰਸ਼ਾਦਾ ਪਾਣੀ ਛਕਣਾ ਵੀਰੇ ਕੋਈ ਸੇਵਾ ਥੋੜੀ ਆ ਵੀਰੇ ਤਾਰ ਬ੍ਰਦਰ ਛੱਡ ਦੋ ਮੇਰੀ ਗੱਲ ਫੇਰ ਹੋਈ ਗੱਲ ਵੀਰੇ ਪ੍ਰਸ਼ਾਦਾ ਪਾਣੀ ਦੇ ਕੇ ਕੰਮ ਕਰਾਉਣਾ ਸੇਵਾ ਕੋਈ ਦੱਸੋ ਅਸੀਂ ਕਾਹ ਤੋਂ ਇਹ ਕੰਮ ਕਰਦੇ ਆਪਾਂ ਜੀ ਰਹਿਣ ਤੇ ਚਾਜੇ ਤਰੀਕੇ ਨਾਲ ਆਹ ਹਾਲ ਰੱਖੋ ਯਾਰ ਸੇਵਾ ਕਰ ਲਓ ਵੀਰੇ ਬਿਲਕੁਲ ਫਰਕ ਆ ਤੁਹਾਡੇ 'ਚ ਫਰਕ ਆ ਬਾਈ ਜੀ ਤੁਹਾਡੇ 'ਚ ਉਹਦੇ 'ਚ ਫਰਕ ਆ ਬਾਈ ਜੀ ਦੇਖੋ ਨਹੀਂ ਵੀਰੇ ਇਹ ਤਾਂ ਨਾਲੇ ਨਾ ਨਹੀਂ ਬਾਈ ਜੀ ਦੀ ਗੱਲ ਆਪਾਂ ਚਲੋ ਸ਼ਬਦਾਂ 'ਚ ਪੂਰੀ ਕਰ ਦਿੰਦੇ ਸੰਗਤ ਨੂੰ ਦਿਖਾਓ ਵੀ ਉਹ ਨਹਾਉਂਦੇ ਨੇ ਦਿਖਾਓ ਬਾਈ ਦੇਖਿਓ ਵੀ ਨਹਾਉਂਦਾ ਬਾਈ ਨਹੀਂ ਵੀਰੇ ਤੁਹਾਡੇ ਵਾਲੇ ਤਾਰ ਤਾਰ ਸਿੰਘ ਤੁਹਾਡਾ ਨਾਂ ਤਾਰ ਸਿੰਘ ਆ ਤਾਰ ਸਿੰਘ ਇੱਦਾਂ ਬਹਿਸ ਨਾ ਕਰੋ ਤੁਹਾਡੇ ਵਾਲੇ 'ਚ ਬਹੁਤ ਫਰਕ ਆ ਦੇਖੋ ਤੁਸੀਂ ਜੇ ਹੁਣ ਮੈਂ ਕਹਾਂ ਵੀ ਮੇਰੇ ਵਾਂਗੂ ਆ ਉਹ ਬਹੁਤ ਜ਼ਿਆਦਾ ਫਰਕ ਆ ਇਹਦਾ ਹੱਲ ਨਹੀਂ ਆਹ ਚੀਜ਼ ਨਹੀਂ ਨਾ ਗੱਲ ਬਣਦੀ ਜੀ ਬਾਪੂ ਜੀ ਐਂ ਨਹੀਂ ਗੱਲ ਬਣਦੀ
बंदा रखा भाई दू बड़ा प्रूफ ही नहीं कोई है पढ़ो जो थोड़े कोई पढ़िया लिखो भैन खड़ी आ जे पढ़े लिखे ने कानून पढ़ सकते हैं अंग्रेजी चाह पढ़ लेने जो थोड़े घरे बंधुआ मजदूर आते की एक्ट लागू होंगे पढ़ लो आर्मी को पुछ लो जाके जी छोड़ दो बाकी गल ठीक है तुम कह रहे हो ना भी अच्छी अच्छा उन्होंने फिर तशद्दुद थोड़ी करवानी है तुम थाने तलाह देंगे छड़ के आते आश्रम छे आते पिंगलवाड़े संगरू इतने अपना अमृतसर किंडा तुम थाने तलाह दे सा को बंदा जी हाँ हाँ जी हाँ देखो असं भी तो लभेंगे उन्होंने घर जी अभी तो हम अद्धी दिहाड़ी घर लभ लेंगे जी अद्धी दिहाड़ी हो सकता माँ बाप किन्ने परेशान हो सकता माँ बापा ने पुलिस कार्रवाई की होगी असं हूँ मंडी गोबिंदगढ़ तो बच्चा छड़ाया वो बाप ने खुद मंडी गोबिंदगढ़ तो ही लापता होया लुधियाने तो वो बाप ने खुद एफ आई आर रजिस्टर कराई हुई थी तो असं माया भी दवाई तो परचा भी कराने कहें तो फादर आ जोड़ा किसी पढ़े लिखे व्यक्ति की उन्होंने कह दिए जिम्मे इनफोरमे समझा रहा पढ़ा लिखे एक मिनट सुन लो गलू जी ये चीज़ है ना जो थोड़ा बच्चा लापता हो तुम की करोगे चलो दसो तुम की करोगे जी मानते सहमत है पर जे कोई थान टिका दसे तो फिर नहीं भीरे हूँ साढ़े को अमृतसरों बई वग जाए तुम जानते हो भीरे संस्था सच दस्यो जानते हो भीरे ओके जो बई होनी साढ़े को बग जाना उत्थे लचकानी पिंड आश्रम च अपना फर्ज सेवा सोसायटी अं इन्होंने उत्थे गोहे थोड़ी कड़ा बई यार कह कहे रोटी खाई चलो काम करी चलो बई यार साढ़े को खुद जमीन जायदाद हाँ जी चलो जे मान लो नहीं लैके आते घरे का तो ही देखो चलो इतने देखो आर्मी का नाम लाता भी भेज दें जी हाँ जी देख लो इतने दस दिन खिला के जो ना इतने आने भीरे यार चलो देखो तो करो ना सौंख खाओ भी रखना नहीं तो लोग हटने हौली हौली भी रखने नहीं इदा के बंदे घरे जुलम नहीं करना रख लो सेवा कर लो साढ़े को चलो आ दो बंदे बई जी साढ़े को बई उन्हें मरीज ने दो जने थोड़े सामने खड़े ने ठीक है दो बंदे मरीज ने सामने खड़े ने दिखाओ फर्क जी तार सिंह भीरे गल समझो एक मैं कोई कुछ नहीं निकलना शब्दों की निकलना कुछ भी ना समझो तुसी कोई गल नहीं अज नहीं कल मुहिम है बड़े पद्धर से खड़ी हो रही है तुसी देख लियो तुसी मेरी गल याद रखियो जो मैं कह के जा रहा गल बड़े पद्धर से मुहिम खड़ी हो रही है भगवंत मान सरकार जी गौर भी कर रही है हाँ जी तो फिर जिन्हों के घर च नहीं यार जुलम है भीरे उदू बड़ा जुलम की हो सकता जेकर तुहाडे बच्चे तुसी क्यों करे बाड़िया खबर क्रिमिनल होना दसो जी बाजी नु कोई सैलरी दंदे हो कोई तनखा दंदे दसो की तनखा दंदे दंदे हो कुछ कोई फिर ओने में ही क्यों आंदा नहीं नहीं कहने आंदा नहीं जी नहीं गल मेरी गल सुनो कोई जान नहीं कोई चाहे तक ना के इनु आंदा चाहे भाई यार सानू साडे उधरले एरिया ते ना मान आ सच जानो जलंधर तो परे परे किते बंदा नहीं मिलदा है सच किते एदा दा बंदा नहीं मिलदा बंदे तो उत्थे भी फिरदे ने सड़कां ते बंदे तो उत्थे भी फिरदे ने यार भाई यार ते मैं तुहानू अज भी कहना असी उधरों समाने तो एक दो बंदे इधरों छड़ाए ने सानू इन्ने बुरे हालात किते भी नहीं मिले है जिन्ना अमृतसर गुरदासपुर ते तरन तारण एरिया दिखाओ फिर कितने ने थोड़े को क्यों ने भी सवाल है तुहानू साडा दो उत्तर दो इहदा वेखो तुहानू बेचारा भाजी की डैडी डैडी कह के आवाजा मारदे है ना तो उहदा हाल तो वेखो किहड़ा अपने बच्चों नू उहनू फड़ूगा ओ जिहड़ा मैनू प्यो कहिंदा हुंदा ते मैं उहदे हाल धोण देणी नहीं कोई ना पहने आपे करो पहने तुम ना करो पहने पहने तुम इदा ना करो माता जी ऐदा कोई ना अभी धोवा लाँगे भांडे कोई ना धोवा लाँगे जी भांडे आया नंबर नंबर है कोई ना घर तो है गड्डी को खड़ते हैं जो अच्छा माड़े दो मिनट कर लिए आप हाँ कोई ना दे दो ही दे दो लो जी आ हालात ने भाई देख लो आ हालात ने हालात ने जी बापू जी आपका कौन सा गाँव है आप यहाँ पर कैसे फंस गए कहाँ से लाए हैं कहाँ कहीं से पकड़ के लाए हैं कहाँ से लाए हैं आपको जी हाँ जी आपको कहाँ से लाए हैं जी बिजना जाना है ये कहाँ पड़ता है रायगढ़ के सामने एक कहाँ रायगढ़ के सामने रायगढ़ के ये जिला कौन सा है यूपी में एमपी कहाँ है बिहार कहाँ है बिजना सामने है रायगढ़ के अच्छा आपका क्या नाम है आपका नाम क्या है ताहिर ठीक है और आपके मम्मी माँ बाप हैं कोई भाई बहन का नाम है याद बाप मानी है अच्छा आप कितने साल से यहाँ पर रह रहे हो मैं दो तीन कम से कम आठ एक हफ्ता हो गया ओके आपको कौन मारता कौन है मेरा कोई नहीं कोई नहीं मारता हाँ। एक हफ्ता तो कुछ नहीं आपको तो बहुत साल हो गए यहाँ पर इन्होंने दिखाओ माड़ा चप्पल की नहीं मार के दिखाओ भाई कहना सेवा करते हैं अभी साढ़े आ जाते हैं कोई ना कोई खाना खा लो पहले खा लो
ਲਿਆ ਦੋ ਪੈਣ ਲਿਆ ਲਿਆਓ ਜੀ ਲਿਆ ਦੋ ਜੀ ਪੈਣੇ ਲਿਆਓ ਭੈਣ ਮੇਰੀ ਬੇਬੇ ਸਾਡੀ ਜ਼ਿਆਦਾ ਉਹ ਕਰ ਰਹੀ ਹੈ ਨਾ ਹੁਣ ਸੇਵਾ ਹਾਂ ਕੋਈ ਨਾ ਇੱਦਾਂ ਤਾਂ ਕਰਨਾ ਪਜੂਗਾ ਆਹ ਦੂਜਾ ਵੀ ਬੋਲਦਾ ਬਾਈ ਇੱਧਰ ਆਓ ਕਿੱਥੇ ਤੇ ਰਹਿਣ ਵਾਲਾ ਤੂੰ ਕਹਾਂ ਕਰੇ ਨੇ ਵਾਲੇ ਹੋ ਸੀਤਾ ਸੀਤਾ ਮੜੀ ਜੇ ਕਹਾਂ ਪੜਤਾ ਹੈ ਹੈ ਸ਼ਿਵੜ ਜ਼ਿਲ੍ਹਾ ਕੇ ਬਗਲ ਮੇਂ ਕਿੱਧਰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਓਕੇ ओके okay, कितने साल आपको यहाँ कौन लेकर आया था लादे लादे कोई गल नहीं लादे हैं लादे कोई गल नहीं आराम से मारता है कोई कोई गल मार तो क्या है बता दो डरो मत मैं आपके साथ खड़ा हूँ आज लेकर जाऊंगा आज आपको ओके ठीक है कोई बात नहीं लिया जी पहले कपड़े भी लिया दो लिया जी लिया देखो चप्पल देखो पाई दिखाओ लिया जी लिया लिया पहले किनिया सोहनिया चप्पल नहीं लै फड़ो पाई गड्डी च रख लो लोड़ पोगी ਇਹਨਾਂ ਜਦੋਂ ਵਿਆਹ ਵੂ ਜਾਣਾ ਹੈ ਗੁਰੂ ਪਾਲਾ ਕਰਨ ਲੈ ਫੜ ਵੀਰੇ ਫੜੋ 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 ਭੈਣ ਨੇ ਲਿਆ ਕੇ ਦਿੱਤੀ ਇਹਨੇ ਪਿਆਰ ਨਾਲ ਅੱਛਾ ਗਾਓ ਕੌਣ ਸਾਹਿਬ ਕੇ ਪਿਤਾ ਜੀ ਦਾ ਕੀ ਨਾਮ ਹੈ ਪਿਤਾ ਜੀ ਦਾ ਕੀ ਨਾਮ ਹੈ ਪਿਤਾ ਦਾ ਕੀ ਨਾਮ ਹੈ ਭਾਈ ਪਿਤਾ ਆਪਕਾ ਕੀ ਨਾਮ ਹੈ ਕੋਈ ਗੱਲ ਨਹੀਂ ਕੁਛ ਨਹੀਂ ਹੋਇਆ ਆਪਕਾ ਕੀ ਨਾਮ ਹੈ ਭਾਈ ਰਮੇਸ਼ ਜੀ ਹੈ ਰਮੇਸ਼ ਘਰ ਕਾ ਐਡਰੈਸ ਪਤਾ ਹੈ ਆਪਕੇ ਘਰ ਜਾਣਾ ਹੈ ਆਪਣੇ ਬਤਾਓ ਸੱਚੀ ਬਤਾਓ ਹੈ ਇੱਕ ਮਿੰਟ ਜੀ ਇੱਕ ਮਿੰਟ ਜੀ ਇੱਕ ਮਿੰਟ ਮਾਤਾ ਜੀ ਕਿਸੇ ਨੇ ਸਾਡੇ ਸਤਿਕਾਰ ਯੋਗ ਤੁਸੀਂ ਆਪਕਾ ਆਪਕਾ ਘਰ ਕਾ ਆਪਣੇ ਜਾਣਾ ਹੈ ਘਰ ਬੋਲ ਨਹੀਂ ਸਕਤੇ ਅਭੀ ਨਹੀਂ ਬੋਲ ਸਕਤੇ ਡਰ ਰਹੇ ਹੋ ਡਰ ਰਹੇ ਹੋ ਮਤਲਬ ਮੇਰੇ ਸਾਥ ਜਾ ਕੇ ਬੋਲ ਦੋਗੇ ਕਿਉਂ ਨਹੀਂ ਬੋਲ ਸਕਤੇ ਡਰ ਰਹੇ ਹੋ ਮੇਰੀ ਬਾਤ ਸੁਣੋ ਡਰ ਰਹੇ ਹੋ ਇੱਧਰ ਆ ਕੇ ਬਤਾ ਦਿਓ ਮੇਰੀ ਇੱਧਰ ਆਓ ਮੇਰੀ ਬਾਤ ਤੋਂ ਸੁਣੋ ਮੇਰੀ ਬਾਤ ਸੁਣੋ ਆਓ ਮੇਰੀ ਬਾਤ ਸੁਣੋ ਕਿਸੇ ਡਰਤੇ ਹੋ ਆਪ ਕਿਸੇ ਡਰਤੇ ਹੋ ਕੌਣ ਕਿਸੇ ਡਰਤੇ ਹੋ ਆਪ ਕੰਨ ਤਾਂ ਕਰੀਬ ਕਰੀਬ ਸਾਰਿਆਂ ਦੇ ਬੰਦ ਹੁੰਦੇ ਨੇ ਆ ਦੇਖੀ ਕੰਨ ਤਾਂ ਕਰੀਬ ਕਰੀਬ ਨਾ ਸਾਰਿਆਂ ਦੇ ਗੋਹੇ ਨਾਲ ਭਰੇ ਪਏ ਹੁੰਦੇ ਨੇ ਲੈ ਦੇਖ ਲਓ ਵਾਹਿਗੁਰੂ ਮੇਰਾ ਸੱਚਿਆ ਚੱਲ ਹੱਥਾਂ ਦੇ ਹਾਲਾਤ ਬਾਈ ਓਮ ਲਿਖਿਆ ਬਾਜੀ ਹੱਥ 'ਤੇ ਓਮ ਭੈਣ ਭਰਾ ਸੱਚ ਜ਼ਰੂਰ ਸ਼ੇਅਰ ਕਰਿਓ ਆਪਣੇ ਘਰ ਤੋਂ ਜਾਣਾ ਹੈ ਨਾ ਮੁਝੇ ਹਾਂ ਜਾਂ ਨਾ ਬਤਾ ਦਿਓ ਘਰ ਜਾਣਾ ਹੈ ਹਾਂ ਜਾਂ ਨਾ ਬਤਾ ਦਿਓ ਉੱਪਰ ਬਤਾਓ ਘਰ ਜਾਣਾ ओके घर जाना है ना घर पहुंचा दूं आपको जाना चाहते हो घर पक्का कितनी अपनी आपकी उम्र कितनी है ਤੁਸੀਂ ਦੇਖ ਲਓ ਸਾਰਿਆਂ ਦੇ ਸਰੀਰ ਦੇਖ ਲਓ ਜੀ ਬਾਈ ਕਹਿੰਦੇ ਅਸੀਂ ਸੇਵਾ ਕਰਦੇ ਹਾਂ ਹੱਡ ਨਿਕਲੇ ਪੈਣੇ ਨਾਲੇ ਬਾਈ ਤਾਈ ਤਾਰ ਦੇ ਦੇਖੋ ਬਾਈ ਦੇ ਨਾਲੇ ਬਾਈ ਦੇ ਕਹਿੰਦਾ ਸਾਡੇ 'ਚ ਫਰਕ ਕੋਈ ਨਹੀਂ ਹੈਗਾ ਇਸ ਕਰਕੇ ਕੋਈ ਨਾ ਚਾਹ ਪੀ ਲਈ ਪੁੱਤ ਪੀ ਲਈ ਪੀ ਆਹ ਬੱਚੇ ਕਰਕੇ ਆਇਆ ਇਸ ਤਾਂ ਜ਼ਿਆਦਾਤਰ ਤਾਂ ਨਾਬਾਲਕਾ ਬੱਚਾ ਸਿਰ ਦੇ ਵਿੱਚ ਕੀ ਆ ਪੁੱਤ ਸਿਰ 'ਚ ਕੀ ਆ ਦੇਖਾਓ ਪੁੱਤ ਦੇਖੀ ਹੋਏ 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 ਰੱਬਾ ਬਾਈ ਚਕਾ ਚਕਾ ਟੋਕਰਾ ਉੱਥੇ ਪਿਆ ਪਿਆ ਅੱਟਣ ਪਿਆ ਦੇਖ ਲਾ ਤੇਰੇ ਸਾਹਮਣੇ ਵੀਰੇ ਤਾਰ ਚੰਗਾ ਦੱਸ ਚੰਗਾ ਇਮਾਨਦਾਰੀ ਨੇ ਦੱਸ ਚੰਗਾ ਲੈ ਖੜ ਜਾ ਦੱਸ ਚੱਲ ਨਾ ਨਾ ਮੈਂ ਦੱਸਦਾ ਆਹ ਇੱਕ ਹੱਥ ਛੱਡ ਦੋ ਦੇਖੋ ਛੱਡ ਦੋ ਦੇਖੋ ਸੱਚ ਚੰਗਾ ਦੱਸ ਚੰਗਾ ਬਾਈ ਸੱਚ ਦੱਸੀ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਹੀਂ ਚੰਗਾ ਦੱਸਤਾ ਸੀ ਬਾਈ ਤੁਸੀਂ ਦੱਸ ਦਿਓ ਬਾਈ ਇੱਕ ਮਿੰਟ ਤੁਸੀਂ ਦੱਸ ਦਿਓ ਬਾਈ ਯਾਰ ਕਮਾਲ ਦੀ ਗੱਲ ਹੈ ਬਾਈ ਯਾਰ ਵੀਰੇ ਮੇਰੀ ਬੇਨਤੀ ਨੂੰ ਸੁਣੋ ਆਪਣੇ ਵੀ ਧੀਆਂ ਪੁੱਤ ਤੁਹਾਡੇ ਪਿੰਡੋਂ ਕਿੰਨੇ ਬੱਚੇ ਬਾਹਰ ਵੱਗ ਗਏ ਸਾਡੇ ਨਾਲ ਤੁਹਾਡਾ ਅੱਧਾ ਪਿੰਡ ਜੁੜਿਆ ਵਾ ਬਾਹਰ ਗਿਆ ਵਾ ਇੰਨਾ ਹੀ ਲੋਕ ਜਿਹੜੇ ਸਾਨੂੰ ਸਪੋਰਟ ਕਰ ਰਹੇ ਨੇ ਸਾਡੇ ਪਿੰਡ ਸੁਣੋ ਪਹਿਲਾਂ ਗੱਲ ਇੱਕ ਮਿੰਟ ਨੂੰ ਜਿਹੜੇ ਆਹ ਬੱਚੇ ਨੇ ਜੇ ਆਪਣੇ ਬੱਚੇ ਕਿਤੇ ਵਿਦੇਸ਼ 'ਚ ਫਸ ਜਾਣ ਤੇ ਉਹਨਾਂ ਨੂੰ ਕੋਈ ਬੰਦਾ ਇੱਦਾਂ ਜ਼ੁਲਮ ਕਰੇ ਤੇ ਉਹ ਆਪਾਂ ਕਿੰਨੇ ਕੁ ਦੁਖੀ ਹੋਵਾਂਗੇ ਪਿੱਛੇ ਇੱਦਾਂ ਤੁਸੀਂ ਕੋਈ ਗੱਲ ਨਹੀਂ ਤੁਸੀਂ ਛੱਡ ਤਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦੇਖੋ ਵੀਰੇ ਹਜੇ ਨਾ ਇੱਦਾਂ ਨਾ ਸੋ ਨਾ ਕਿਸੇ ਦਾ ਧੀ ਪੁੱਤ ਆ ਤਾਰ ਸਿੰਘ ਇਹ ਚੀਜ਼ ਗਲਤ ਆ ਵੀਰੇ ਅਸੀਂ ਤੁਹਾਨੂੰ ਸਮਝਾਉਂਦੇ ਫਿਰਦੇ ਹਾਂ ਤੈਨੂੰ ਮੁੱਕਦੀ ਦਿਖਾਈ ਨਾ ਹੀ ਕਿਤੋਂ ਲੈਣ ਗਏ ਕੋਈ ਦਿਖਾ ਦੇ ਸਾਨੂੰ ਪ੍ਰੂਫ ਤੁਸੀਂ ਧੱਕੇ ਨਾਲ ਲਿਆਂਦਾ ਹਾਂਜੀ ਇਹ ਆਪੇ ਆਏ ਆ ਜੇ ਤੁਸੀਂ ਖੜਨੇ ਤੇ ਤੁਸੀਂ ਜੀ ਸਦਕੇ ਖੜਦੇ ਉਹ ਨਹੀਂ ਕਰਦੇ ਤਾਰ ਸਿੰਘ ਕਿਵੇਂ ਖਤਮ ਹੋ ਸਕਦੀ ਖੜ ਜਾਾਂਗੇ ਅਸੀਂ ਆ ਜਾ ਕਰਾਂਗੇ ਗੱਡੀ ਭਰ ਕੇ ਲੈ ਜਾਗੇ ਕਿਵੇਂ ਚੀਜ਼ ਖਤਮ ਹੋ ਗਈ ਹੈ ਅਸੀਂ ਆ ਜਾ ਕਰਾਂਗੇ 10 ਜਣੇ ਗੱਡੀ ਭਰ ਕੇ ਲੈ ਜਾਗੇ ਅਸੀਂ ਕਿਤੋਂ ਅਸੀਂ ਲਿਆਵਾਂਗੇ ਨਾ ਹਾਂਜੀ ਹੈ ਇੰਗ ਗੱਲ ਤਾਂ ਜੇ ਅਸੀਂ ਦੁਬਾਰਾ ਫਿਰ ਤੁਹਾਡੇ ਘਰੇ ਦੇਖ ਲਈ ਜੀ ਫਿਰ ਤੁਸੀਂ ਮੰਨਦੇ ਫਿਰ ਕਾਰਵਾਈ ਤੁਸੀਂ ਆਪ ਕਰਾਂਗੇ ਅਸੀਂ ਨਾ ਜੀ ਅਸੀਂ ਰੋਪੜ ਤੋਂ ਬੰਦਾ ਛੜਾਇਆ ਬਾੜੇ ਚੋਂ ਉਹ ਦੁਬਾਰਾ ਬੰਦਾ ਲੈ ਆਏ ਤੇ ਅਸੀਂ ਦੁਬਾਰਾ ਕਾਰਵਾਈ ਨਾ ਹੀ ਕਦੀ ਕਿਤੇ ਲੈਣਗੇ ਨਹੀਂ ਮੇਰੀ ਗੱਲ ਨੂੰ ਸਮਝੋ ਵੀਰੇ ਸਾਡੇ ਕੋਲੇ ਵੀ ਬੰਦੇ ਬਹੁਤ ਲਾਂਤਾ ਹੋ ਕੇ ਕਿਣ ਚੱਲ ਜਾਂਦੇ ਨੇ ਅਸੀਂ ਉਹਨੂੰ ਇਦਾਂ ਤਾਂ ਨਹੀਂ ਕਰਦੇ ਯਾਰ ਸਾਡੀਆਂ ਸਰਕਾਰਾਂ ਜਾਗ ਰਹੀ ਸਾਡੀ ਸਰਕਾਰ ਨਹੀਂ ਜਾਗ ਰਹੀ ਸਾਡੀ ਸਰਕਾਰ ਦੇ ਕੰਨਾਂ 'ਚ ਇਹ ਗੱਲ ਨਹੀਂ ਪੈ ਰਹੀ ਲੈ ਜਾਓ ਨਹੀਂ ਯਾਰ ਇੱਦਾਂ ਨਹੀਂ ਹੁੰਦਾ ਵੀਰੇ ਐਂ ਤਾਂ ਯਾਰ ਕੋਈ ਵੀ ਬੰਦਾ ਹੈ ਨਾ ਜ਼ੁਲਮ ਆ ਜਾਏ ਦਿੰਦੇ ਨੇ ਚਾਹ ਦਿੰਦੇ ਨੇ ਕੌਣ ਸਾ ਗਾਉਂ ਕੌਣ ਸਾ ਘਰ ਕੌਣ ਸਾ ਘਰ ਆਪਕਾ ਘਰ ਕੌਣ ਸਾ ਹੈ ਘਰ ਕੌਣ ਸਾ ਹੈ ਆਪਕੇ ਪਿਤਾ ਜੀ ਦਾ ਕੀ ਨਾਮ ਹੈ ਮੰਮੀ ਡੈਡੀ ਮੰਮੀ ਡੈਡੀ ਦਾ ਕੀ ਨਾਮ ਹੈ ਕੀ ਨਾਮ ਹੈ ਮੰਮੀ ਡੈਡੀ ਦਾ ਮੰਮੀ ਡੈਡੀ ਹਾਂ ਕੀ ਨਾਮ ਹੈ ਮੰਮੀ ਦਾ ਕਹਾਂ ਕੇ ਰਹਿਣੇ ਵਾਲੇ ਕਹਾਂ ਕੇ ਰਹਿਣੇ ਵਾਲੇ ਡੈਡੀ ਕਹਾਂ ਕੇ ਰਹਿਣੇ ਵਾਲੇ ਹੋ ਮੰਮੀ ਡੈਡੀ ਹੈ ਮੰਨਦੇ ਮੰਮੀ ਡੈਡੀ ਕਹਾਂ ਕੇ ਰਹਿਣੇ ਵਾਲੇ ਹੋ ਦਿਮਾਗ ਹੀ ਇਦਾਂ ਕਰਦਾ ਕਹਾਂ ਕੇ ਰਹਿਣੇ ਵਾਲੇ ਹੋ ਜ਼ਿਲ੍ਹਾ ਜ਼ਿਲ੍ਹਾ ਕੌਣ ਸਾ ਹੈ ਜ਼ਿਲ੍ਹਾ ਕੌਣ ਸਾ ਇੱਧਰ ਆ ਕੇ ਬਤਾ ਦਿਓ ਮੇਰੀ ਬਾਤ ਸੁਣੋ ਇੱਧਰ ਆਓ ਮੇਰੀ ਬਾਤ ਸੁਣੋ ਆਪਕਾ ਜ਼ਿਲ੍ਹਾ ਕੌਣ ਸਾ ਹੈ ਡਰ ਰਹੇ ਥੋੜ੍ਹੇ ਆਪਣੇ ਸਾਰਿਆਂ ਜ਼ਿਲ੍ਹਾ ਕੌਣ ਸਾ ਹੈ
ਜਿਲ੍ਹਾ ਕੌਣ ਸਾ ਇਹਦੀ ਬਾਹ ਵੀ ਸੁੱਜੀ ਹੈ ਕੁਛ ਹੈ ਪ੍ਰੋਬਲਮ ਬਾਹ ਵੱਜੀ ਇਹਦੇ ਕੋ ਬਾਹ ਤੇ ਕੋਈ ਪ੍ਰੋਬਲਮ ਹੈਗੀ ਆ ਦੇਖ ਆ ਦੇ ਬਾਹ ਨਹੀਂ ਹੱਥ ਲੱਗਣ ਦਿੰਦਾ ਆ ਦੇ ਕੁਛ ਨਹੀਂ ਆ ਦੇ ਬਾਹ ਨਾਲ ਇਹਦੀ ਸੁੱਜੀ ਵੀ ਹੈ ਜਿਵੇਂ ਰੱਬ ਜਾਣੇ ਕੋਈ ਪ੍ਰੋਬਲਮ ਆ ਬਾਹ ਚ ਕਿਨੇ ਮਾਰੇ ਇਹਨੂੰ ਚਾਹ ਪਿਓ ਚਾਹ ਨਾ ਯਾਰ ਬਾਈ ਇਹ ਚੀਜ਼ ਨਾ ਗਲਤ ਆ ਬਾਈ ਦੇਖੋ ਜਾਵੇ ਬਹਿ ਜਾ ਪੁੱਤ ਬਹਿ ਜਾ ਉਰੀ ਬਹਿ ਜਾ ਬਹਿ ਜਾ ਉਰੀ ਬਹਿ ਜਾ ਪੁੱਤ ਜਾਣਾ ਦੇਖੀ ਮੇਰਾ ਭਾਈ ਨਹੀਂ ਜਾਣਾ ਵੀ ਉਰੀ ਬੈਠ ਜਾ ਹਾਂ ਲਿਓ ਮੈਂ ਪਾ ਦੇਣਾ ਲੈ ਪਾ ਬੰਦੇ ਦੇ ਦੇ ਬੰਦੇ ਦੇ ਫਰਕ ਨਹੀਂ ਹੈਗਾ ਨਾ ਹੁਣ ਤੋਂ ਸਾਰੇ ਦੇ ਨਾਲ ਖੁਸ਼ ਆਪਣੇ ਕੋਲ ਇਦਾਂ ਦੇ ਦੇਖਦੇ ਹਾਂ ਬਾਈ ਜੀ ਵੀਡੀਓ ਦੇਖੋ ਸਾਰੇ ਜਣਾ ਹੱਥ ਮਿਲਾ ਰਹੇ ਆ ਰੋਹਿਤ ਤੂੰ ਫੜ ਬੋਗੇ ਬਹਿ ਜਾ ਪੁੱਤ ਇੱਧਰ ਆ ਜਾ ਇੱਧਰ ਆ ਜਾ ਇੱਧਰ ਬਹਿ ਜਾ ਆ ਜਾ ਜੇ ਤੁਸੀਂ ਕਹੋ ਤੁਹਾਡੇ ਏਰੀਏ ਦੇ ਮਿਨਿਸਟਰ ਲੀਡਰ ਸਾਰਿਆਂ ਨਾਲ ਰਿਕੁਐਸਟ ਕਰਕੇ ਨਾਲ ਤੋਰ ਲੈਣੇ ਪੁਲਿਸ ਆਫਿਸਰ ਤੁਹਾਡੇ ਨਾਲ ਜੁੜੇ ਹੋਏ ਨੇ ਤੁਹਾਡੇ ਏਰੀਏ ਦੇ ਖਾਸ ਕਰਕੇ ਵੀਰੇ ਕਿਵੇਂ ਚੀਜ਼ ਇੱਕ ਤੱਕ ਹੱਲ ਨਹੀਂ ਹੋਣੀ ਤੁਸੀਂ ਜੀ ਸਾਡੇ ਕੋਲ 50 ਕੁ ਸਾਹਮਣੇ ਪਏ ਨੇ 200 ਬੰਦੇ ਦੀ ਬਿਲਡਿੰਗ ਬਣ ਰਹੀ ਆ ਸਮਝ ਆਉਂਦੇ ਨੇ ਕੋਈ ਐਡੀ ਗੱਲ ਨਹੀਂ ਅਟਾਰੀ ਬਾਰਡਰ ਤੋਂ ਵੀ ਲੈ ਕੇ ਆਉਂਦੇ ਨੇ ਜੀ ਆਪਣਾ ਰੇਲਵੇ ਸਟੇਸ਼ਨ ਤੋਂ ਵੀ ਲੈ ਕੇ ਆਉਂਦੇ ਨੇ ਜੀ ਕਿਉਂਕਿ ਜੀ ਜਿਹੜੇ ਲੋਕ ਨੇ ਟ੍ਰੇਨਾਂ ਦੇ ਵਿੱਚ ਚੜੇ ਫਿਰਦੇ ਨੇ ਇਹਨਾਂ ਨੂੰ ਉਤਰਨ ਦਾ ਪਤਾ ਨਹੀਂ ਉੱਥੇ ਖਾਲੀ ਹੁੰਦੀਆਂ ਨੇ ਉੱਥੇ ਇੱਕ ਅਸੀਂ ਵੀ ਉੱਥੇ ਸਰਚ ਕਰ ਰਹੇ ਹਾਂ ਜੀ ਵੀ ਜਿੱਥੋਂ ਆਉਂਦੇ ਨੇ ਜੇਕਰ ਉੱਥੇ ਸਰਚ ਹੋ ਜਾਵੇ ਇਹ ਤੁਹਾਡੇ ਏਰੀਏ ਤਾਂ ਦੱਸਦੇ 15-15 ਸਾਲ ਤੋਂ 20-20 ਸਾਲ ਤੋਂ ਸਾਰੇ ਬੁੜੇ ਹੋ ਗਏ ਬੱਚੇ ਤਾਂ ਤੁਹਾਡੇ ਏਰੀਏ 'ਚ ਮੈਂ ਕਹਿੰਦਾ ਤੁਹਾਡੇ ਪਿੰਡ 'ਚ ਗਿਣਵੇਂ 10 ਹੋਣੇ ਸਾਰੇ ਬੁੜੇ ਨੇ ਉੱਦਾਂ ਦੇ ਨੇ ਸਾਰੇ ਸਾਡੇ ਕੋਲ ਕਰੀਬ ਹੈਗੇ 20-30 ਕੁ ਬੰਦਿਆਂ ਦੀ ਇਤਲਾਹ 20-30 ਬੰਦਿਆਂ ਦੀ ਪਤਾ ਮਸਲਾ ਕੀ ਹੈ ਵੀਰੇ ਇਕੱਠ ਕੀਤੇ ਹੋਏ ਨੇ ਕਈਆਂ ਦੇ ਜਿਹੜਾ ਇੱਧਰ ਡੈਥ ਬਜ਼ੁਰਗ ਹੋ ਕੇ ਹੋ ਜਾਂਦਾ ਜੀ ਪੂਰਾ ਉਹਨਾਂ ਦਾ ਮਤਲਬ ਖੰਡਰ ਸਾਹਿਬ ਕਰਾਈਦਾ ਆ ਸਾਰਾ ਨਹੀਂ ਜੀ ਕੁਛ ਕੁ ਇਦਾਂ ਦੇ ਵੀ ਬੰਦੇ ਨੇ ਜਿਨ੍ਹਾਂ ਨੇ ਨਹਿਰ 'ਚ ਵੀ ਤੈਰਤੇ ਜੀ ਹੈਗੇ ਬਸ ਫਿਰ ਅਸੀਂ ਇਤਲਾਹ ਦੇ ਪੂਰੀ ਜਿਨ੍ਹਾਂ ਦੀ ਡੈਥ ਹੋਣ ਤੋਂ ਬਾਅਦ ਅਤੇ ਉਹਨਾਂ ਨੇ ਨਹਿਰ 'ਚ ਤੈਰਤੇ ਜੀ ਅਸੀਂ ਉਹਦਾ ਪਰੂਫ ਦੇਣ ਨੂੰ ਤਿਆਰ ਹਾਂ ਜੀ ਫਿਰ ਵੀਰਾ ਜੀ ਪਤਾ ਕੀ ਹੈ ਜੀ ਦੇਖੋ ਸਾਡਾ ਮਕਸਦ ਕਿਸੇ ਨਾਲ ਲੜਾਈਆਂ ਕਰਨਾ ਨਹੀਂ ਹੈਗਾ ਅਸੀਂ ਕਾਹਤੋਂ ਐਂ ਤੁਰੇ ਫਿਰਦੇ ਹਾਂ ਜੀ ਮਸਲਾ ਕੀ ਆ ਇਹ ਵੀ ਕਿਸੇ ਧੀਆਂ ਪੁੱਤ ਨੇ ਅਸੀਂ ਪਤਾ ਨਹੀਂ ਕਿੰਨੇ ਕੁ ਘਰੋਂ ਘਰੀ ਪਹੁੰਚਾਤੇ ਜੀ ਇਹ ਮੁਹਿੰਮ ਕਿੱਦਾਂ ਖਤਮ ਹੋ ਸਕਦੀ ਹੈ ਇਸ ਤੋਂ ਵੇਰੇ ਕਰ ਸਕਦੇ ਅਸੀਂ ਤੁਹਾਡੇ ਹੀ ਹਾਂ ਕਿਤੋਂ ਦੂਰੋਂ ਤਾਂ ਨਹੀਂ ਆਏ ਜੀ ਕਿਤੋਂ ਹੋਰ ਤਾਂ ਨਹੀਂ ਆਏ ਬੰਗਲਾਦੇਸ਼ ਕਿ ਉੱਧਰੋਂ ਤਾਂ ਨਹੀਂ ਕਿਸੇ ਤੋਂ ਵੀ ਕਿਸੇ ਹੋਰ ਮੁਲਕ ਤੋਂ ਆ ਗਏ ਬੰਦੇ ਪਰ ਸਾਡੀ ਬੇਨਤੀ ਇਹ ਆ ਵੀਰੇ ਵੀ ਤੁਸੀਂ ਸਾਨੂੰ ਦੱਸੋ ਅਸੀਂ ਕੀ ਚੀਜ਼ ਕਰ ਸਕਦੇ ਤੁਹਾਡੇ ਪਿੰਡ ਲਈ ਦੱਸ ਦਿਓ ਚਲੋ ਸਾਰੇ ਬੰਦਿਆਂ ਲਈ ਘਰ ਬਣਾ ਦੇਣਾ ਮੈਂ ਆਪਣੀ ਜ਼ਮੀਨ 'ਚ ਬਣਾ ਦੇਣਾ ਇੰਨਾ ਕਰ ਸਕਦਾ ਕਿ ਤੁਸੀਂ ਦੱਸੋ ਵੀ ਕਿੱਥੇ ਦਾ ਤੁਹਾਨੂੰ ਐਡਰੈਸ ਦੱਸਦੇ ਨੇ ਕਿੱਥੋਂ ਲੈ ਕੇ ਉਹਨੇ ਜੜ ਨੂੰ ਖਤਮ ਕਰੀਏ ਬਾਈ ਯਾਰ ਕੰਮ ਤਾਂ ਸਾਡੇ ਏਰੀਏ 'ਚ ਵੀ ਚੱਲੇ ਰਹੇ ਨੇ ਬਾਈ ਯਾਰ ਸਾਡੇ ਏਰੀਏ ਤੁਸੀਂ ਚੱਲੋ ਕਦੇ ਤੁਸੀਂ ਮਿਲ ਆਇਓ ਤੁਹਾਡੇ ਪਿੰਡ ਦੇ ਉਰੇ ਸਾਡੀਆਂ ਬਹੁਤ ਪਟਿਆਲਾ ਏਰੀਆ ਲਚਕਾਣੀ ਪਿੰਡ ਆ ਸਾਡਾ ਬਿਲਕੁਲ ਅਸੀਂ ਪਹਿਲਾਂ ਕਰਿੰਡੇ ਥਾਣੇ ਮੂਹਰੋਂ ਵੀ ਲੈ ਗਏ ਤੇ ਬੰਦੇ ਦੇ ਪੈਰ 'ਚ ਕੀੜੇ ਪਏ ਵੇ ਤੇ ਕਾਫੀ ਟਾਈਮ ਹੋ ਗਿਆ ਜੀ ਨਹੀਂ ਪਾਣੀ ਪਿਲਾ ਦਿਓ ਵੀਰੇ ਇਕੱਲਾ ਜੀ ਪਰ ਵੀਰੇ ਸਾਡਾ ਤਾਂ ਇਸ ਨੂੰ ਸਵਾਲ ਕਰਦੇ ਅਸੀਂ ਇੱਕ ਪੜ੍ਹੇ ਲਿਖੇ ਵਿਅਕਤੀ ਵੀ ਕਿੱਦਾਂ ਇਸ ਚੀਜ਼ ਅਸੀਂ ਕੀ ਕਰੀਏ ਨਾ ਲੋਕਾਂ ਨੂੰ ਦੱਸ ਦਿਓ ਅਸੀਂ ਉੱਦਾਂ ਹੀ ਤੁਰ ਪਾਂਗੇ ਯਾਰ ਯਾਰ ਸਾਨੂੰ ਐਂ ਹੋਣਾ ਚੰਗਾ ਥੋੜ੍ਹੀ ਲੱਗਦਾ ਵੀਰੇ ਕਾਹਤੋਂ ਚੱਕਰ 'ਚ ਤੁਰੇ ਫਿਰਦੇ ਹਾਂ ਜੀ ਕੀ ਤੁਸੀਂ ਜੋ ਕਹੋਗੇ ਤੁਸੀਂ ਸਾਨੂੰ ਵੱਡੇ ਹੋ ਸਾਡੇ ਤੋਂ ਅਸੀਂ ਉੱਦਾਂ ਹੀ ਤੁਰਨ ਨੂੰ ਤਿਆਰ ਹਾਂ ਯਾਰ ਜੇ ਤੁਸੀਂ ਕਹਿ ਦੋਗੇ ਬਾਈ ਤੁਸੀਂ ਉੱਥੇ ਇੱਦਾਂ ਕਰ ਦਿਓ ਇੱਦਾਂ ਅਸੀਂ ਉੱਦਾਂ ਹੀ ਤੁਰਨ ਨੂੰ ਤਿਆਰ ਹਾਂ ਸਾਨੂੰ ਜੇ ਤੁਸੀਂ ਸਾਰਾ ਨਗਰ ਵੀ ਸਲਾਹ ਕਰਕੇ ਦੱਸ ਦੋਗੇ ਨਾ ਤਾਂ ਅਸੀਂ ਇੱਕ ਨਗਰ ਨੂੰ ਖਾਲੀ ਕਰ ਸਕਦੇ ਹਾਂ ਇੱਕ ਨਗਰ ਦੇ ਬੰਦਿਆਂ ਨੂੰ ਘਰੇ ਘਰੇ ਪਹੁੰਚਾ ਸਕਦੇ ਹਾਂ ਇਹਨਾਂ ਦੇ ਵੀ ਘਰ ਲੱਭ ਜਾਣੇ ਤਾਂ ਮਾਸੂਮ ਵਿਚਾਰਾਂ ਦੇ ਤਾਂ ਘਰ ਲੱਭ ਜੂਗਾ ਇਹਦੇ ਮਾਂ ਬਾਪ ਪਰੇਸ਼ਾਨ ਹੋਣੇ ਉਹਨਾਂ ਨੇ ਵੀ ਰਿਪੋਰਟ ਦਰਜ ਕਿਉਂਕਿ ਜਿਹਦਾ ਬੱਚਾ ਲਾਪਤਾ ਹੁੰਦਾ ਨਾ ਉਹ ਰਿਪੋਰਟ ਜਿਹੜੀ ਦਰਜ ਹੁੰਦੀ ਆ ਉਹਦੇ ਆਧਾਰ 'ਤੇ ਅਗਲੀ FIR ਸ਼ੁਰੂ ਹੋ ਜਾਂਦੀ ਆ ਇਹ ਵੀਰੇ ਦੇਖੋ ਅਸੀਂ ਤਾਂ ਹੁਣ ਕਿਵੇਂ ਸਮਝਾ ਸਕਦੇ ਹਾਂ ਤੁਹਾਨੂੰ ਪਰ ਜਿਹੜਾ ਇਹ ਆ ਨਾ ਜਿਹੜਾ ਕਾਨੂੰਨ ਆ ਜੇਕਰ ਤੁਹਾਡੇ ਪੜ੍ਹਿਆ ਲਿਖਿਆ ਵਿਅਕਤੀ ਆ ਕੋਈ ਵੀ ਦੇਖੋ ਤੁਸੀਂ ਇਹਦੇ ਲਈ ਧਾਰਾ ਕੀ ਬਣਦੀ ਆ ਜੇ ਅਸਲ ਤੁਹਾਨੂੰ ਮੈਂ ਇਹਨਾਂ 'ਚ ਦੱਸੀਏ ਇਹਦੇ ਲਈ ਕਿੰਨੀ ਸਜ਼ਾ ਬਣਦੀ ਆ ਕੀ ਕਾਨੂੰਨ ਆ ਜੇ ਤੁਸੀਂ ਦੇਖੋ ਵੀਰੇ ਤਾਂ ਤੁਹਾਨੂੰ
देखो सारे अलग खड़े आप तो अलग ने तीन बंदे जी जे रलदे तो दसो भीरे ये थोड़ा एरिया तो बहुत किन्ने असीं भर लेंगे गड्डियां जी भीरे चाहे ट्रालियां भर लै जाओ फिर नहीं मुकदे थोड़ा एरिया क्योंकि साडे कोले ना थोड़े एरिया चो घट्टो घट्ट 10 to 15,000 बंदे दी सलाह थोड़े एरिए जी रीच आ सानू 3 साल तुरे हो गए तुरे दिन हो गए जी हुण असीं लै जाँगे हल की इहदा जी भीरे फिर आ जाओ फिर लै आउणगे बाई हुणी फिर बाई हुणी फिर अमृतसर तो लै आउणगे जी नहीं भीरे अमृतसर तो बाई थोड़ा एरिया भीरे 70-80% घट्टो घट्ट अमृतसर तो लैके आउंदे ने हाले बलासे लैके आउंदे ने जी देखो देखी एक ने दवाता दूजे ने दवाता यह ना देखो देखी हों मसला की है जिम्मे मतलब बीरे रखे हो मैं कहाँ यार इन्हें नहीं छड़ा मैं कदों छड़ा जो तो मैं छड़ता गुए उन्हें भी छड़ता तो परचा हो गया मैं भी छड़ा वा इस करके देखो देखी तुर पाती होंगी गल भीरे देखो देखिए पाप आज तो थोड़ा समझा ही सकते कोई ना भीरे जिन्हे 20 डंगर रखे ने एक नौकर रख लो जी 12,000-13,000 का नौकर आ गया जी 24,000 का वंड पै गया जी तो कि 12 पशुओं जो कि संभालते गोहा भी नहीं जो बचता जो बहर गोहा अजय पट्ठे डका तो करता रह गया जी फिर इन्हों भी नहीं बचना भीरे नहीं फिर मतलब लेबर करके बचाई बचुई जाते देखो अपनी शब्दों की बाकी ना सा जरा एरिया ना जो बंदे टारी पहलो पहलो कोई नहीं रखता बंदा जी ये टारी जो गवर्नमेंट एंड वाला स्टेशन सी इत्थे आके गड्डियां साफ होनियां जी इन्हां नूं चरियां नूं तार देना जी इत्थों मुड़ के सजे सजे गां लोकां दे काम अपने आप करन लै पे जी जदों सानूं भुस पिया है जी फिर रोटी पानी देना जी इन्हां ने गां दे गां काम करना हुण ते फिर नहीं मैं थोड़ी गल ना मैं सहमत हां वीरा जी थोड़ी गल सहमत हां पर वीरा जी इस तरह ना ये चीज़ ना सरकारां वी जाग रही ਤੁਸੀਂ ਅੱਜ ਸਾਡਾ ਕਿਹਾ ਬੋਲ ਯਾਦ ਰੱਖਿਓ ਥੋੜਾ ਟਾਈਮ ਟੱਪਦਾ ਇਹ ਕਾਨੂੰਨ ਲਾਗੂ ਹੋਇਆ ਤਾਂ ਬਹੁਤ ਟਾਈਮ ਤੋਂ ਹੋਇਆ ਕੁਛ ਕੁ ਟੀਮਾਂ ਕੰਮ ਵੀ ਕਰਦੀਆਂ ਨੇ ਪਰ ਕਾਗਜ਼ਾਂ 'ਚ ਕਰ ਰਹੀਆਂ ਹਾਂ ਬਿਲਕੁਲ ਦਿੱਤਾ ਸੀ ਜੀ ਬਿਲਕੁਲ ਔਰ ਇਹਦਾ ਜਿਹੜਾ ਜਿਹੜੀ ਜੇ ਤੁਸੀਂ ਕਿਸੇ ਵੀ ਭੈਣ ਭਰਾ ਤੋਂ ਪੜ੍ਹਾਵੋ ਅੰਗਰੇਜ਼ੀ 'ਚ ਇਹਦਾ ਕਾਨੂੰਨ ਜਿਹੜਾ ਵੀ ਇਹਦਾ ਕੀ ਕਹਿੰਦਾ ਇਹਨਾਂ ਲੋਕਾਂ ਲਈ ਅਤੇ ਮੈਂ ਗਰੰਟੀ ਨਾਲ ਕਹਿੰਦਾ ਜੇ ਬਾਈ ਉਹਨੇ 5 ਸਾਲ ਵੀ ਜ਼ਮਾਨਤ ਕਰਾ ਜਾਣਗੇ ਅਸਲ ਪਰ ਵੀਰੇ ਸਾਡਾ ਇਹ ਆਪਣਾ ਪਰਿਵਾਰ ਆ ਅਸੀਂ ਕਿੱਥੇ ਕਿਤੇ ਕੇਸ ਲੜੀ ਜਾਵਾਂਗੇ एक चलो लीगल टीम तैयार कर लाँगे ठीक है हुण असीं एक बाबे चकार रखे ने जिहड़े बच्चे नूं कुट दे अमृतधारी गुरु घर दे विच शायद थोड़े जो देखे तुसीं असीं चकार रखे ने हुण जेल च जिले हुण निकल के दिखाउण 10 साल भीरे मैं तुहानूं अज्ज वी कहिंदा निकल के दिखाउण गुरप्रीत कोले गए ते मनुखता दी सेवा च वी सानूं समझौता करा दो बाई कहिंदा मैं किवें करा दां समझौता जां तुसीं जुल्म कीता जी इस करके भीरे साडा वी इह दिल नहीं करदा साडा तां मकसद आ वी गुरु साहिब कोई इहो जिही ताकत देण जिहदे नाल तुहानूं जगा सकीए भीरे होर इहदा कोई हल नहीं हैगा लड़के की हल आ कुछ वी नहीं लड़के तो दो देश लड़ रहे हैं कि हल निकलता कोई उत्थे ही खड़े फेंसिंग दी खड़े इस करके भीरे यदा हल यही है भी देखो देखी छड़ने पैणगे एक पिंड का पहल करे सारे छड़ देंगे जी तो भीरे इन्हां नाल भी अपने अमीरी नहीं आनी घरे बापू जी जी आज दस दौ तुम जी इन्हां नाल अमीरी आँदी असीं भी रख लैणे साढ़े घर भी अमीरी आज नहीं आँदी बापू जी तो चलो बंदे संभालदे ने रोटी पानी दिंदे ने सारे हुण जिद्दों दा तुसीं ध्यान रख्या ना बड़ा ध्यान इधर नहीं नहीं भीरे तुसीं देखो थोड़ी असीं हर एक गल सहमत आ तुसीं साढ़े ने इन्ने पढ़े लिखे तरीके नाल भीरे गल कीती आ पर इस गल नाल सहमत नहीं हैगे थोड़ी नाल वीर जी असीं भी उन्हां दी सांभ संभाल कर देणे जी पता की चल आप एक गल करते सारे बजुर्ग बाई होनी सियाने खड़े ने एक गल दस्यो बापू जी हुण मान लो आप उरे खड़े हां जलंधर एक इदा भी बहुत मरदे ने वीरे इदा भी मरे बराबर ने जी बहुत मरे जिहड़े इन्हां नूं हुण पता कुछ नहीं हां जी नहीं ना पता छड़ के पै गए आ के ते ठीक है इत्थे इन्हां डक लिया जिहड़े आसे पासे हो गए जाने उन्हां दा रात गोली दा ही अड्डा जलंधर खड़े हूं आप 4 जने खड़े अपने को एक बंदा आ गया बई आ गया ठीक है आप कहे जी आप कहे यार बई कितों आ गया परेशान होगा यार थाने तलाह दे दो कोई यार इन पछादा पानी छकाओ इन थाने तलाह दे दो एक बंदा तो यह गल कोई थाने तलाह दे दे घरे पहुंच दूजा बंदा कोई यार मैनू दे दे मैं काम करा लूंगा यार चीज देखो नहीं बारा खाती ना गल भी ਇਹ ਵੀ ਗੱਲ ਹਾਂਜੀ ਇੱਥੋਂ ਲੈ ਕੇ
सारे छड़न गए एक दूजे भी लड़ा देखी आप नहीं आपका गांव कौन सा है आपका नाम क्या है क्या नाम है आपका आपका नाम क्या है आपका क्या नाम है भाई आपका आपके मम्मी पापा हैं मम्मी डैडी हाँ मम्मी डैडी कहाँ हैं बोई हैं ठीक है आपके पापा का क्या नाम है क्या नाम है पापा का डैडी डैडी है पापा का नाम देखो भी छोटे होंगे बच्चा ही है को बी का 101% 2 घंटे घर लगेगा ये तो यह दसदा वह भी दसदा बापू जी थोड़ा कहाँ का रहने वाले हो आप बिजना जे कहाँ पड़ता है बिजना रायगढ़ी के सामने जी रायगढ़ी कहाँ पड़ती है घर जाना है आपने घर में कौन कौन है बहुत आदमी है अच्छा आप यहाँ पर कितने साल से हो एक दो हफ्ता होगा ठीक है ये तो कोई बात नहीं मुझे ये बताओ आपने घर तो जाना है आपकी फैमिली में कौन परिवार में कौन कौन है परिवार नहीं पता यार नहीं पता परिवार कमी होगी नहीं पता अच्छा ठीक है कोई बात नहीं हम पहुंचाएंगे आपको घर दिखाना इधर में प्रसादा तैयार कराइए जे नहीं नहीं वीरा जी नहीं नहीं वीरे प्रसादा छक ले जी थोड़े एरिया च छके और नहीं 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 चढ़दी कला वीरे चढ़ चाबी ਤੁਹਾਡੇ ਕੋਲ ਜੀ ਬਾਂਹ ਤੇ ਕੀ ਲੱਗਿਆ ਸੀ ਬਾਂਹ ਤੇ ਲੱਗਿਆ ਬਾਪੂ ਜੀ ਆ ਬਾਂਹ ਦੁਖਦੀ ਦੀ ਦੇਖੋ ਚੱਕ ਕੇ ਤੁਸੀਂ ਦੇਖੋ ਹੱਥ ਨਹੀਂ ਲਾਉਣੇ ਹੁੰਦੇ ਜਾਂ ਤਾਂ ਕੋਈ ਚੀਜ਼ ਵੱਜੀ ਹੈ ਜਾਂ ਕਿ ਮੱਝ ਨੇ ਮਾਰਿਆ ਜਾ ਕੇ ਦੇਖੋ ਕੋਈ ਪ੍ਰੋਬਲਮ ਆ ਨਹੀਂ ਨਹੀਂ ਜੀ ਕੋਈ ਨਾ ਕੋਈ ਹੈ ਨਹੀਂ ਉਹ ਕੋਈ ਗੱਲ ਨਹੀਂ ਤਾਰ ਸਿੰਘ ਦੇਖੋ ਮੈਂ ਤੁਹਾਡੇ ਕੋਲ ਕਿਸੇ ਬੰਨੇ ਭੱਜੀ ਨਹੀਂ ਭੱਜਣ ਦੀ ਗੱਲ ਨਹੀਂ ਕਰਦੇ ਸੀ ਮੈਂ ਕਹਿੰਦਾ ਵੀ ਆ ਇਹਦੇ ਬਾਂਹ ਤੇ ਕੁਝ ਜ਼ਿਆਦਾ ਮੈਸ ਮੂਸ ਨੇ ਮਾਰਿਆ ਕੁਝ ਜਾਂ ਕੁਝ ਇਹਨੂੰ ਦਵਾਈ ਲਿਆ ਦਈਏ ਕੋਈ ਲਿਆ ਦਈਏ ਇਹਨੂੰ ਜੇ ਦਰਦ ਹੁੰਦੀ ਇਹਨੂੰ ਪਤਾ ਲੱਗ ਜਾਵੇ ਸੱਟ ਲੱਗੀ ਹੈ ਹੁਣ ਅਸੀਂ ਤੁਹਾਡੇ ਜਸਰੌਰ ਤੋਂ ਛੜਾਇਆ ਸੀ 15 ਸਾਲ ਤੋਂ ਜ਼ਿਮੀਂਦਾਰ ਪਰਿਵਾਰ ਸੰਗਲ ਲਾ ਕੇ ਰੱਖਦਾ ਸੀ ਜੀ ਸ਼ਾਇਦ ਤੁਸੀਂ ਦੇਖੀ ਹੋਵੇ 15 ਸਾਲ ਸੰਗਲ ਲਾ ਕੇ ਰੱਖਦੇ ਸੀ ਜੀ ਸਮਝ ਨਹੀਂ ਹਾਂ ਕੋਈ ਨਾ ਭੁੱਲਿਆ ਚੱਲ ਮੰਦਾ ਉਹ ਕੀ ਕਰਦੇ ਤੇ ਜੀ ਦਿਨ 'ਚ ਕੰਮ ਕਰਾਉਣਾ ਰਾਤ ਨੂੰ ਸਿੰਗਲ ਲਾ ਦਿੰਦੇ ਤੇ ਔਰ ਉਸ ਬੰਦੇ ਤੇ ਕੈਮਰਾ ਲਾਇਆ ਵਾ ਤੀਗਾ ਗੱਲ ਆਪਣੀ ਦੱਸਦਾ ਹਾਂ ਮੈਂ ਤੁਹਾਡੇ ਨਾਲ ਲੜਨ ਆਇਆ ਹਾਂ ਜੋ ਤੁਹਾਡੀ ਬੋਲੀ ਵੇਖੀ ਹੈ ਨਾ ਤੇ ਮੈਂ ਤੋਂ ਲੜਿਆ ਨਹੀਂ ਗਿਆ ਇਹਨੇ ਪਿੰਡੋਂ ਫੋਨ ਕੀਤਾ ਤੇ ਮੈਂ ਅਸੀਂ ਦੂਜੇ ਰੋਹੀ ਆਏ ਹਾਂ ਪਰ ਬੋਲੀ ਵੇਖ ਕੇ ਸਾਡੇ ਤੋਂ ਦੇਖੋ ਤੁਸੀਂ ਮੰਨ ਲਓ ਬਾਈ ਨੇ ਕਹਤਾ ਜੀ ਬੰਦੇ ਬੁਲਾ ਲਓ ਲੜਾਈ ਹੋ ਗਈ ਚਲੋ ਫਿਰ ਕੀ ਹੋ ਜਾਊਗਾ ਜੀ ਹੋ ਜੂ ਇਹਦਾ ਹੱਲ ਕੀ ਲੱਭੂ ਇਸ ਚੀਜ਼ ਦਾ ਨਹੀਂ ਬੰਦੇ ਦੇਣ ਨਹੀਂ ਸਾਡਾ ਬੰਦੇ ਲਿਜਾਣ ਦਾ ਤਾਂ ਹੱਲੇ ਨਹੀਂ ਹੋਣਾ ਬੰਦੇ ਲਿਜਾਣ ਨਾਲ ਬੰਦੇ ਮੁੱਕਣੇ ਨਹੀਂ ਦੇ ਮੁਕਾ ਤਾਂ ਦਵਾਂਗੇ ਮੁਕਾ ਦਾਂਗੇ ਤੁਹਾਡੇ ਨਾਲ ਵਾਦਾ ਰਿਹਾ ਜੀ ਫਿਰ ਮੁੱਕ ਜਾਣਗੇ ਪਤਾ ਕੀ ਹੁੰਦਾ ਜਦੋਂ ਕਾਨੂੰਨ ਤੇ ਨਾ ਕਾਨੂੰਨ ਤੇ ਵਰਕ ਹੁੰਦਾ ਨਾ ਹਾਈਕੋਰਟ ਨਹੀਂ ਪਤਾ ਕੀ ਜਦੋਂ ਨਾ ਕਾਨੂੰਨ ਦੇ ਪਤਾ ਕੀ ਹੁੰਦਾ ਵੀਰੇ ਹਾਈਕੋਰਟ ਦੇ ਵਿੱਚ ਇਹ ਚੀਜ਼ ਨਾ ਜਾਣੀ ਆ ਬੜੇ ਉੱਥੇ ਜਦੋਂ ਵਰਕ ਹੋਣਾ ਨਾ ਆਪਣੇ ਆਪ ਇਹ ਚੀਜ਼ ਖਤਮ ਹੋ ਜਾਣੀ ਆ ਤੁਹਾਨੂੰ ਪਤਾ ਹੈ ਤੁਸੀਂ ਤਾਂ ਸਾਡੇ ਤੋਂ ਬਹੁਤ ਸਿਆਏ ਚੱਗੇ ਜੇ ਹਾਂਜੀ ਚਲੋ ਠੀਕ ਹੈ ਵੀਰੇ ਅਸੀਂ ਤਾਂ ਸੋਚਦੇ ਵੀ ਦੇਖੋ ਇੱਕ ਦੋ ਹੁੰਦਾ ਹੁਣ ਤਾਂ ਕਹਿੰਦੇ ਵੀ ਚੰਗੇ ਲੱਗਦੇ ਆ ਹੁਣ ਸਾਡੇ ਉੱਥੇ ਬਾਬੇ ਸੀਗੇ ਉਹ ਅੰਮ੍ਰਿਤਧਾਰੀ ਸੀਗੇ ਗੁਰੂ ਘਰ ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ ਉਹਨਾਂ ਦੇ ਪਰਚਾ ਕਰਾਉਂਦੇ ਕਿਉਂ ਚੰਗੇ ਲੱਗੇ ਵੀ ਇਕੱਲੇ ਸੀ ਇਕਲੌਤੇ ਹੁਣ ਜੇ ਘਰ ਘਰ ਕਿੰਨੀਆਂ ਕਿਤੇ ਲੜੀ ਜਾਵਾਂਗੇ ਯਾਰ ਅਸੀਂ ਕਿਵੇਂ ਲੜੀ ਜਾਵਾਂਗੇ ਸਾਡੇ ਵੀ ਮਾਂ ਬਾਪ ਨੇ ਸਾਡੇ ਵੀ ਬੱਚੇ ਨੇ ਯਾਰ ਜਿਹੜਾ ਬੱਚੇ ਦਾ ਥੋੜਾ ਮਾਰ ਕੇ ਹੱਥ ਦੱਸਿਆ ਉਹੀ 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 ਗੱਲ ਕਰਦੇ ਹੁਣ ਰੇਪ ਕੇਸ ਚੰਦਰ ਨੇ ਜੀ ਅੱਛਾ ਉਹ ਜਿਹੜਾ ਲੰਗਾ ਸੀ ਉਹਨੇ ਦੋਨੇ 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 ਇੱਕ 14 ਸਾਲ ਦੀ ਬੱਚੀ ਦੇ ਨਾਲ 2.5 ਸਾਲ ਉਹਨਾਂ ਨੇ ਧੱਕਾ ਕੀਤਾ ਗੁਰੂ ਘਰ ਦੇ ਵਿੱਚ ਔਰ ਪਲੱਸ ਉਸ ਬੱਚੇ ਨੂੰ ਕੀ ਸੀ ਉਹਨੇ ਬੱਚੇ ਨੇ 100 ਰੁਪਈਆ ਹੀ ਚੱਕਿਆ ਸੀ ਉਹਦੇ ਥੋੜੀ ਦੇ ਨਾਲ ਉਹਨੂੰ ਕੁੱਟਦੇ ਸੀ ਔਰ ਉਸ ਤੋਂ ਬਾਅਦ ਕੀ ਹੋਇਆ ਜੀ ਹੁਣ ਘਰ ਦੇ ਮਿਲ ਪਏ ਮੁੜ ਕੇ ਹਾਂ ਉਹਦਾ ਪਰਿਵਾਰ ਤਾਂ ਨਹੀਂ ਜਿਹੜਾ ਬੱਚਾ ਸੀ ਉਹਦੀ ਤਾਂ ਮਾਂ ਹੈਗੀ ਸੀ ਨਾਲੇ ਪਈ ਸੀ ਬੈੱਡ ਤੇ ਪਰ ਹੁਣ ਰੇਪ ਕੇਸ ਚੰਦਰ ਨੇ ਹੁਣ ਉਹ ਕਦੇ ਗੁਰਪ੍ਰੀਤ ਕੋਲੇ ਜਾਂਦੇ ਸਾਡਾ ਨਿਬੇੜਾ ਸੀ ਕਿਉਂ ਨਿਬੇੜੀ ਉਸ ਚੀਜ਼ 'ਚ ਉਹ ਬਲਕਿ ਮੈਨੂੰ ਥ੍ਰੈਟ ਦਿੰਦੇ ਤੈਨੂੰ ਮਾਰ ਦਾਂਗੇ ਕਰ ਦਾਂਗੇ ਮੈਂ ਕੋਈ ਨਾ ਜੇ ਜੋਤ ਤੋਂ ਹੁੰਦਾ ਤੂੰ ਕਰ ਲੈ ਯਾਰ ਕਿਉਂਕਿ ਅਗਲੇ ਦੇ ਪਰਚੇ ਐਡਾ ਵੱਡਾ ਹੋ ਗਿਆ
ਹੁਣ ਵੇਪ ਕੇ 5-6 ਸਾਲ ਤਾਂ ਜ਼ਮਾਨਤ ਨਹੀਂ ਹੁੰਦੀ ਹਾਂ ਚਲੋ ਹਜੇ ਵੀ ਨਾਬਾਲਗ ਹੈ ਬੱਚੀ ਜਦ ਤਾਂ ਸੀਗੀ ਉਹ ਸੀਗੀ ਅਤੇ 2-3 ਵਾਰੀ ਪੇਟ ਸਾਫ਼ ਕਰਾਤਾ ਬੱਚੀ ਦਾ ਉਹ ਵੀ ਕਿਸੇ ਅੰਮ੍ਰਿਤਧਾਰੀ ਬੰਦੇ ਨੇ ਯਾਰ ਵੀਰੇ ਦੁੱਖ ਪਤਾ ਵੀਰੇ ਮੈਂ ਵੀ ਦਿਲ ਦੀ ਗੱਲ ਦੱਸਾਂ ਵੀਰੇ ਜਦੋਂ ਅਸੀਂ ਨਾ ਬੜਿਆਂ 'ਚ ਜਾਂਦੇ ਤੇ ਨਾ ਗੁੱਜਰ ਭਰਾਵਾਂ ਦੇ ਸਾਨੂੰ ਲੋਕ ਕਹਿੰਦੇ ਤੇ ਤੁਹਾਡੇ ਵਾਲੇ ਸੁਧਾਰ ਲਏ ਤੁਹਾਡੇ ਵਾਲੇ ਕਿਵੇਂ ਹੋ ਜਾਓ ਸੌਂ ਲੱਗੇ ਵੀਰੇ ਸਾਡਾ ਤਾਂ ਨਾ ਐਂ ਸਾਡੇ ਸਾਨੂੰ ਆਹ ਚੀਜ਼ ਸੈੱਟ ਹੋ ਜਾਏ ਨਾ ਅਸੀਂ ਤਾਂ ਮੈਂ ਗਰੰਟੀ ਨਾਲ ਕਹਿਣਾ ਲੈ ਅਸੀਂ ਸਾਰੇ ਬਾੜੇ ਅਸੀਂ ਖਾਲੀ ਕਰ ਦਾਂਗੇ ਚਾਹੇ ਮੈਨੂੰ 10 ਕਿੱਲੇ ਛੱਤਣੇ ਪੈ ਜਾਣ ਅਸੀਂ ਖੁਦ ਆਪਣੀ ਜ਼ਮੀਨ 'ਚ ਆਸ਼ਰਮ ਬਣਾ ਰਹੇ ਹਾਂ ਸਾਡਾ ਹੋਰ ਕੋਈ ਮਕਸਦ ਨਹੀਂ ਉਹਨਾਂ ਨੂੰ ਘਰੇ ਪਹੁੰਚਾਉਣੀ ਮਕਸਦ ਆ ਕੋਈ ਮਕਸਦ ਨਹੀਂ ਵੀਰੇ ਪਰ ਪਲੱਸ ਕੀ ਆ ਸਾਡੇ ਖੁਦ ਆਪਣਾ ਹੀ ਪੰਜਾਬ ਪਹਿਲਾਂ ਸਹੀ ਹੋ ਜਾਏ ਆਪਣੇ ਦੋਏ ਜ਼ਿਲ੍ਹੇ ਨੇ ਗੁਰਦਾਸਪੁਰ ਜਾਂ ਅੱਧਾ ਤਰਨ ਤਾਰਨ ਸਾਹਿਬ ਜਾਂ ਤੁਹਾਡਾ ਅੰਮ੍ਰਿਤਸਰ ਆ ਬਸ ਹੋਰ ਦਿਖਾਓ ਕਿਤੇ ਮੈਨੂੰ ਤੁਸੀਂ ਕੰਮ ਕਰਿਓ ਖਾਲਸਾ ਜੀ ਤੁਸੀਂ ਸਾਡੇ ਕੋਲ ਪਟਿਆਲੇ ਆ ਜਾਓ ਤੁਸੀਂ ਸਰਚ ਕਰ ਲਓ ਤੁਹਾਡੇ ਲਿੰਕ ਹੋਣੇ ਜੇ ਤੁਹਾਨੂੰ ਪੂਰੇ ਜ਼ਿਲ੍ਹੇ 'ਚੋਂ ਪਟਿਆਲੇ 'ਚੋਂ 2-4-10 ਬੰਦੇ ਵੀ ਮਿਲ ਜਾਣ ਮੈਂ ਤਾਂ ਵੀ ਕਹਿ ਦੂੰਗੀ ਅਸੀਂ ਗੱਲ ਹੋਟਲਾ ਤਾਂ ਕੋਈ ਨਹੀਂ ਹੋਟਲਾ ਪਿੰਡ ਹੈਗਾ ਯਾਰ ਤੁਹਾਡੇ ਛੋਟਾ ਜਿਹਾ ਪਿੰਡ ਹੋਟਲਾ ਅੱਛਾ ਜੀ ਉੱਥੋਂ ਦੇ ਬੰਦਿਆਂ ਨੇ ਮੇਰੇ ਕੋਲੋਂ ਜੋ ਬੰਦੇ ਖੜੇ ਘੂੜੀਆਂ ਲੈਣਾ ਇਹੀ ਲੈ ਕੇ ਗਏ ਬੰਦੇ ਖੜੇ ਮੇਰੇ ਕੋਲੋਂ ਸਾਰਾ ਪਤਾ ਉਹ ਪੈਸੇ ਦੇ ਕੇ ਦੇ ਦਿੰਦੀ ਆ ਅਸੀਂ ਉਹਦੀ ਵੀ ਰੱਖੀ ਕੀਤੀ ਆ ਪਰ ਸਾਡੇ ਆ ਨੀ ਰਿਗੇਡ ਚ ਪਤਾ ਕੀ ਗੱਲ ਆ ਵੀਰੇ ਇਹ ਚੀਜ਼ ਖਤਮ ਹੋ ਸਕਦੀ ਆ ਕੋਈ ਸ਼ੱਕ ਨਹੀਂ ਜਦੋਂ ਕਾਨੂੰਨ ਤੇ ਵਰਕ ਵੱਡੇ ਪੱਧਰ ਤੇ ਹੋ ਜੂ ਇੱਕਣ ਗਰਾਊਂਡ ਲੈਵਲ ਤੇ ਵਰਕ ਘੱਟ ਕੰਮ ਕਰਦਾ ਹੁੰਦਾ ਜਦੋਂ ਕਾਨੂੰਨ ਤੇ ਵਰਕ ਵੱਧ ਹੋ ਜੂਗਾ ਤੇ ਆਪਣੇ ਹੱਲ ਹੋ ਜੂ ਜਿਵੇਂ ਤੁਸੀਂ ਕਿਹਾ ਸਾਨੂੰ BSF ਨੇ ਕਹਿੰਦਾ ਤੁਸੀਂ ਥਾਣੇ ਦੇ ਆਏ ਤੇ ਜੇ BSF ਹੁਣ ਅੱਜ ਸਰਕਾਰ ਨੇ ਕਿਹਾ ਤੁਸੀਂ ਜਦੇ ਛੱਡ ਦੋਗੇ ਇਹਨਾਂ ਨੂੰ ਘਰੋ ਘਰੀ ਪਹੁੰਚਣਗੇ ਕਿਵੇਂ ਨਹੀਂ ਪਹੁੰਚਣਗੇ ਜੀ 100% ਆਹ ਤੁਸੀਂ ਦੇਖੋ ਸਾਡੇ ਕੋਲ ਕਿੰਨੇ ਬੰਦੇ ਨੇ ਅਸੀਂ ਘਰੋ ਘਰੀ ਪਹੁੰਚਾਤੇ ਇੱਕ ਸੋਸ਼ਲ ਮੀਡੀਆ ਦੀ ਤਾਕਤ ਨਾਲ ਵੀਰੇ ਪਰ ਵੀਰੇ ਸਾਡਾ ਸੱਚ ਜੇ ਦਿਲ ਖੋਲ ਕੇ ਦਿਖਾਈਏ ਸਾਡਾ ਕਿਸੇ ਨਾਲ ਤੁਹਾਨੂੰ ਬਦਨਾਮ ਕਰਨਾ ਮਕਸਦ ਨਹੀਂ ਹੈਗਾ ਸਾਡਾ ਵੀ ਅਸੀਂ ਕਹੀਏ ਬਾਈ ਨੇ ਆਹ ਕਰਤਾ ਵਾਹ ਕਰਤਾ ਕਿੱਥੇ ਕੀ ਕਿੰਨਾ ਕਰ ਲਾਂਗੇ ਵੀਰੇ ਸਾਡਾ ਮਕਸਦ ਨਹੀਂ ਸਿਰਫ ਘਰ ਹੀ ਪਹੁੰਚਾਉਣਾ ਮਕਸਦ ਆ ਨਾ ਸਾਡਾ ਕੋਈ ਪੈਸਿਆਂ ਵਾਲਾ ਨਾ ਸਾਡਾ ਕੋਈ ਹੋਰ ਹੈ ਤੁਹਾਨੂੰ ਕਹੀਏ ਸਾਨੂੰ ਦੇ ਦਿਓ ਭਾਈ 10 ਲੱਖ ਅਸੀਂ ਮੁੜ ਜਾਣੇ ਕਾਹ ਤੋਂ ਵੀਰੇ ਸਾਡਾ ਮਕਸਦ ਇਹਨੂੰ ਘਰੇ ਪਹੁੰਚਾਉਣਾ ਹੀ ਆ ਇਕੱਲਾ ਨਾ ਜੀ ਕਾਨੂੰ ਜੀ ਲੈ ਜਾਂਦੇ ਹਾਂ ਜੀ ਕਾਨੂੰ ਜੀ ਕਾਨੂੰ ਜੀ ਕਾਨੂੰ ਵੀਰੇ ਕਾਨੂੰ ਜੀ ਕਾਨੂੰ ਕੋਈ ਗੱਲ ਨਹੀਂ ਜਗਤਾਰ ਵੀਰੇ ਕਾਨੂੰ ਲੈਣਾ ਹਾਂਜੀ ਕਾਨੂੰ ਵੀਰੇ ਹੁਣ ਅਸੀਂ ਆਏ ਹਾਂ ਵੀਰੇ ਸਾਨੂੰ ਵੀ ਸੰਗਤ ਕਹੂਗੀ ਤੁਸੀਂ ਛੱਡ ਕਾਹਤੋਂ ਕਹਿੰਦਾ ਮਤਲਬ ਅਸੀਂ ਵੀ ਪਾਪ ਦੇ ਭਾਗੀ ਲੈਣਾ ਬਣੀਏ ਵੀਰੇ ਹਾਂਜੀ ਸਾਡੀ ਵੀ ਬੇਨਤੀ ਹੋਈ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅਸੀਂ ਇਸ ਟਾਈਮ ਪੁਲ ਕੰਜਰੀ ਜਿਹੜਾ ਕੀ ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ ਤੁਸੀਂ ਪਿੱਛੇ ਜਿਹੜੀ ਪਾਕਿਸਤਾਨ ਦੀ ਜਿਹੜੀ ਤਾਰ ਵੀ ਦੇਖ ਰਹੇ ਹੋਵੋਗੇ ਫੈਂਸਿੰਗ ਆ ਜਿਹੜੀ ਬਿਲਕੁਲ ਨੇੜੇ ਆ ਲਾਸਟ ਜਿਹੜਾ ਪਿੰਡ ਆ ਆਪਣੇ ਇੰਡੀਆ ਦਾ ਇਹ ਇੱਥੇ ਕੀ ਆ ਜੀ ਇਹ ਪੁਲ ਕੰਜਰੀ ਆ ਕਿਸੇ ਵੇਲੇ ਨਾ ਜੀ ਇਹ ਸ਼ਹਿਰ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਇਹ ਸ਼ਹਿਰ ਹੁੰਦਾ ਸੀ ਪਰ ਸ਼ਹਿਰ ਜਿਵੇਂ ਕਹਿ ਦਈਏ ਉੱਜੜ ਗਿਆ ਸੀਗਾ ਜੀ ਇੱਥੇ ਛੋਟਾ ਜਿਹਾ ਪਿੰਡ ਆ 4 ਘਰ ਨੇ ਜੀ ਔਰ ਜੇਕਰ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ ਸੰਗਤ ਜੀ ਜਿੱਦਾਂ ਤੁਸੀਂ ਵੀਡੀਓ ਨੂੰ ਦੇਖਿਆ ਸਾਰੇ ਜ਼ਿਲ੍ਹੇ ਦੇ ਸਾਰੇ ਪਿੰਡ ਦੇ ਵਿੱਚ ਤੁਸੀਂ ਸੱਚ ਜਾਣੋ ਇਸ ਪਿੰਡ 'ਚ ਵੀ ਘਰ ਘਰ ਦੋ ਦੋ ਦੇ 3-3 ਨੇ ਜੀ ਇਹ ਕੋਈ ਚੱਕ ਨਹੀਂ ਘਰ ਘਰ ਨੇ ਜੀ ਜਿੰਨੇ ਵੀ ਵੀਰ ਨੇ ਇਹਨਾਂ 'ਚ ਵੀ ਵੀਰ ਹੋਣਗੇ ਇਹਦਾ ਹੱਲ ਸਰਕਾਰਾਂ ਸਾਡੀਆਂ ਕਰ ਸਕਦੀਆਂ ਨੇ ਸਾਡਾ ਮਕਸਦ ਕਿਸੇ ਨਾਲ ਲੜਨਾ ਨਹੀਂ ਹੈਗਾ ਕਿਸੇ ਨਾਲ ਜਾ ਕੇ ਜੱਫੇ ਪਾਉਣਾ ਨਹੀਂ ਹੈਗਾ ਸਾਡੀਆਂ ਸਰਕਾਰਾਂ ਇਸ ਚੀਜ਼ 'ਤੇ ਗੌਰ ਕਰਨ ਇਸ ਚੀਜ਼ ਲਈ ਜਿਹੜਾ ਕਾਨੂੰਨ ਬਣਿਆ ਨਾ ਬੰਧੂਆ ਮਜ਼ਦੂਰ ਲਈ ਕੋਈ ਐਡਵੋਕੇਟ ਇਸ ਚੀਜ਼ 'ਤੇ ਇਹ ਚੀਜ਼ ਕਿੱਦਾਂ ਹੋ ਸਕਦੀ ਆ ਜਦੋਂ ਇੱਕ ਬੰਦਾ ਛੱਡ ਦੂਗਾ ਮੰਨ ਲਓ ਦੋ ਬੰਦਿਆਂ ਨੇ ਬੰਦਾ ਰੱਖਿਆ ਵਾ ਉਹ ਕਹਿੰਦਾ ਯਾਰ ਤੂੰ ਤਾਂ ਫ੍ਰੀ ਰੱਖ ਲਿਆ ਮੈਂ ਕਾਹਤੋਂ 1,00,000 ਰੁਪਏ ਲਵਾਂ ਇੱਕ ਕਿਤੇ ਨਾ ਕਿਤੇ ਜਿਹੜਾ ਬਾਰਡਰ ਏਰੀਆ ਹੁੰਦਾ ਉਨੀ ਪ੍ਰਬੰਧ ਵੀ ਨਹੀਂ ਹੁੰਦੇ ਹੁਣ ਪਟਿਆਲਾ ਏਰੀਆ ਕਿੰਨਾ ਡਿਵੈਲਪ ਹੋ ਗਿਆ ਕਿੰਨੀਆਂ ਤੁਸੀਂ ਸਮਝ ਸਕਦੇ ਹੋ ਜੀ ਇੱਧਰਲੇ ਏਰੀਆ ਕਿਤੇ ਨਾ ਕਿਤੇ ਗਰੀਬੀ ਦੀ ਮਾਰ ਹੇਠ ਵੀ ਆ ਬਾਪੂ ਜਿਹਨਾਂ ਨੇ ਦੱਸਿਆ ਵੀ ਸਾਨੂੰ ਜਿਹੜਾ ਬਾਰਡਰ ਏਰੀਆ ਤੋਂ ਠਾਲ ਵੀ ਦਿੰਦੇ ਨੇ ਜਿਵੇਂ ਜਦੋਂ ਕੋਈ ਗੋਲੀ ਚੱਲਦੀ ਆ ਫਸਲਾਂ ਨਹੀਂ ਸਹੀ ਹੁੰਦੀਆਂ 2-2 ਕਿੱਲੇ ਜ਼ਮੀਨ ਅਸੀਂ ਉਸ ਗੱਲ ਤੋਂ ਜਾਣੂ ਆ ਪਰ ਜਿਹੜੇ ਉਰੇ ਬਾਰਡਰ ਏਰੀਆ ਦੇ ਵਿੱਚ ਇੱਦਾਂ ਦੇ ਬੱਚੇ ਫਸੇ ਵੀ ਨੇ ਉਹ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਆ ਜਾਂਦੇ ਨੇ ਔਰ ਜਿਹੜਾ ਅਟਾਰੀ ਬਾਰਡਰ 'ਤੇ ਆਪਣੀ ਜਿਹੜੀ ਪਰੇਡ ਹੁੰਦੀ ਆ ਉੱਥੇ ਇੱਦਾਂ ਦੇ ਮੰਦਬੁੱਧੀ ਬੱਚੇ ਆ ਜਾਂਦੇ ਨੇ ਕਿਤੇ ਨਾ ਕਿਤੇ ਭੜਕਦੇ ਉਰੇ ਪਹੁੰਚ ਜਾਂਦੇ ਨੇ ਹੁਣ ਮਸਲਾ ਕੀ ਆ ਜੀ ਮਸਲਾ ਇਹ ਆ ਵੀ ਸਾਡੀਆਂ ਸਰਕਾਰਾਂ ਕੋਈ ਇਸ ਚੀਜ਼ ਲਈ ਕਾਨੂੰਨ ਬਣਾਉਣ ਮੰਨ ਲਓ ਬਾਈਆਂ 'ਤੇ ਆਪਾਂ ਅੱਜ ਬੱਚਾ ਸੀਗਾ ਛੋਟੀ ਉਮਰ ਸੀ ਉਹ ਬਾਲ ਵਿਭਾਗ ਵਾਲੇ ਪਰਚਾ ਕਰ ਦੇਣਗੇ 1 ਮਿੰਟ ਲਾਉਂਦੇ ਨੇ ਕਿਉਂਕਿ ਤੁਹਾਨੂੰ ਪਤਾ ਜੀ ਅੱਗੇ ਵੀ ਕਰ ਦਿੰਦੇ ਨੇ 2 ਮਿੰਟ ਦੀ ਗੱਲ ਆ ਫਿਰ ਉਹਦੇ ਨਾਲ ਕਿਹੜਾ ਹੱਲ ਹੋ ਜੂਗਾ ਜੀ ਹੁਣ ਬਹੁਤ ਸੰਗਤ ਕਹੂਗੀ ਵੀ ਬਾਈ ਤਾਰ 'ਤੇ ਪਰਚਾ ਕਿਉਂ ਨਹੀਂ ਕਰਾਇਆ ਅਤੇ ਨਾ ਸਾਡਾ ਕੋਈ ਪੈਸੇ ਦਾ ਸਾਂਝ ਹੈ ਵੀ ਅਸੀਂ ਬਾਈ ਤੋਂ ਲੈ 5,000 ਲੈ ਲਿਆ ਮੁੜ ਗਏ ਜੀ ਨਹੀਂ ਬਿਲਕੁਲ ਨਹੀਂ ਪਰ ਇਹਦਾ ਜਿਹੜਾ ਉੱਤਰ ਆ ਤੁਸੀਂ ਸਾਨੂੰ ਦੇਣਾ ਸਾਰੇ ਭੈਣ ਭਰਾਵਾਂ ਨੇ ਇਹ ਸਰਕਾਰਾਂ ਇਸ ਚੀਜ਼ ਦਾ ਹੱਲ ਲੱਭ ਸਕਦੀਆਂ ਨੇ ਸੰਸਥਾ ਤਾਂ ਇੱਕ ਛੋਟੀ ਜੀ ਆ ਹੋਰ ਬਹੁਤ ਸੜਕਾਂ 'ਤੇ ਮੰਦਬੁੱਧੀ ਬੱਚੇ ਬਜ਼ੁਰਗ ਬੈਠੇ ਨੇ ਕੀੜਿਆਂ ਤੋਂ ਖਾਧੇ ਜਾ ਰਹੇ ਨੇ ਅਸੀਂ ਹੁਣ ਖੰਨੇ ਤੋਂ ਲੈ ਕੇ ਆਏ ਹਾਂ ਪੂਰੀ ਬਜ਼ੁਰਗ ਦੀ ਬਾਂਹ ਦੇ ਵਿੱਚ ਕੀੜੇ ਨੇ
ਉਦਾਂ ਦੇ ਬਹੁਤ ਬਜ਼ੁਰਗ ਨੇ ਜਿਹੜੇ ਹਜੇ ਕਵਰ ਕਰਨ ਵਾਲੇ ਨੇ ਜੀ, ਪਰ ਇਹਦਾ ਸੁਧਾਰ ਸਾਡੀ ਸਰਕਾਰ ਕਰ ਸਕਦੀ ਹੈ। ਜਿਹੜੀ ਬੰਧੂਆ ਮਜ਼ਦੂਰ ਵਾਲਾ ਐਕਟ ਆ, ਉਹਦੇ 'ਤੇ ਪਹਿਲਾਂ ਵੀ ਬਹੁਤ ਬੰਦਿਆਂ ਨੇ ਵਰਕ ਕੀਤਾ, ਬਾਰਡਰ ਏਰੀਆ ਦੇ ਵਿੱਚ ਬਹੁਤ ਵਰਕ ਕੀਤਾ, ਕਿਉਂਕਿ ਖਾਸ ਕਰਕੇ ਅੰਮ੍ਰਿਤਸਰ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਬੰਧੂਆ ਮਜ਼ਦੂਰੀ ਆ ਜਿਹਨੂੰ ਆਪਾਂ ਅਸਲ ਕਹੀਏ। ਇੱਕ ਚੀਜ਼ ਇਹ ਵੀ ਆ, ਜਿਹੜੇ ਉਰੇ ਦੇ ਲੋਕ ਨੇ ਜਿੰਨੇ ਵੀ ਅਸੀਂ ਹੁਣ ਤੱਕ ਦੇਖੇ ਆ, ਜਿੰਨੇ ਵੀ ਪਿੰਡਾਂ 'ਚ ਆਏ ਹਾਂ, ਕਿਤੇ ਨਾ ਕਿਤੇ ਅਵੇਅਰਨੈਸ ਨਹੀਂ ਹੈਗੀ ਵੀ ਕਾਨੂੰਨ ਦੀ ਸਜ਼ਾ ਕੀ ਆ। ਇਹ ਵੀ ਗੱਲ ਪਹਿਲੀ ਤੈਅ ਆ, ਕਿਸੇ ਨੂੰ ਭੈਣ ਭਰਾ ਨੂੰ ਪਤਾ ਹੋਊ ਜਿਹੜੇ ਅੰਗਰੇਜ਼ੀ ਪੜ੍ਹੇ ਲਿਖੇ ਨੇ, ਇਹ ਵੀ ਨਹੀਂ ਪਤਾ, ਕਿਉਂਕਿ ਜਦੋਂ ਬੰਦੇ ਨੂੰ ਪਤਾ ਹੁੰਦਾ ਕਤਲ ਕੇਸ ਦੇ ਵਿੱਚ ਮੈਨੂੰ 20 ਸਾਲ ਲਈ ਜਾਣਾ ਪਊ ਤਾਂ ਫਿਰ ਬੰਦਾ ਕਤਲ ਨਹੀਂ ਕਰਦਾ। ਜਦੋਂ ਬੰਦੇ ਨੂੰ ਪਤਾ ਹੁੰਦਾ ਵੀ ਰੇਪ ਕੇਸ ਦੇ ਵਿੱਚ ਮੈਨੂੰ 20 ਸਾਲ ਲਈ ਜਾਣਾ ਹੋਊ ਤਾਂ ਰੇਪ ਨਹੀਂ ਕਰਦਾ। ਇੱਦਾਂ ਹੀ ਕਿਤੇ ਨਾ ਕਿਤੇ ਜਿਹੜੇ ਇੱਥੇ ਲੋਕ ਨੇ, ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਜਿਹੜੀ ਬੰਧੂਆ ਮਜ਼ਦੂਰੀ ਉਹਦਾ ਕ੍ਰਾਈਮ ਕੀ ਆ। ਉਹ ਚਲੋ ਕਿਸੇ ਹੱਦ ਤੱਕ ਇਹ ਵੀ ਮਜਬੂਰ ਨੇ, ਜਿਵੇਂ ਉਰੇ ਲੋਕ ਹੀ ਇੰਨੀ ਵੱਡੀ ਪੱਧਰ 'ਤੇ ਫਿਰ ਰਹੇ ਨੇ ਮੰਦ ਬੁੱਧੀ, ਹੁਣ ਕਰ ਵੀ ਕੀ ਸਕਦੇ ਆ? ਸਾਡੀ ਸਰਕਾਰਾਂ ਹੱਲ ਕਰ ਸਕਦੀਆਂ ਨੇ, ਸਰਕਾਰਾਂ ਇਹਨਾਂ ਲੋਕਾਂ ਨੂੰ ਵੈਬਸਾਈਟ ਦੇ ਜ਼ਰੀਏ ਕੋਈ ਨਾ ਕੋਈ ਇਹੋ ਜਿਹਾ ਪ੍ਰਬੰਧ ਬਣਾ ਕੇ ਘਰੋ ਘਰ ਪਹੁੰਚਾ ਸਕਦੇ ਨੇ। ਸਾਡਾ ਉਰੇ ਆਉਣਾ ਮਕਸਦ ਲੜਨਾ ਨਹੀਂ ਹੈਗਾ ਕਿਸੇ ਨਾਲ ਜੀ, ਕਿਸੇ ਨਾਲ ਜੱਫੇ ਪਾਉਣਾ ਨਹੀਂ ਹੈਗਾ, ਕਿਸੇ ਨੂੰ ਬਦਨਾਮ ਕਰਨਾ ਨਹੀਂ ਹੈਗਾ ਵੀ ਅਸੀਂ ਤਾਰ ਸਿੰਘ ਦੀ ਕਰਦੀ ਹੈ ਦੁਨੀਆ 'ਚ ਵੀ ਲਓ ਜੀ ਲਓ ਮਾੜਾ ਮਾੜਾ ਨਹੀਂ। ਸਾਡਾ ਮਕਸਦ ਆ ਸਿਰਫ ਉਸ ਮਾਸੂਮ ਬੱਚੇ ਨੂੰ ਘਰ ਹੀ ਪਹੁੰਚਾਉਣਾ, ਅਤੇ ਘਰ ਤਾਂ ਫਿਰ ਸੌਖੇ ਤਰੀਕੇ ਨਾਲ ਹੀ ਪਹੁੰਚਾਇਆ ਜਾ ਸਕਦਾ। ਕਾਹਤੋਂ ਆਪਾਂ ਇੰਨਾ ਸਮਾਂ ਸੀ ਰਾਤ ਦੇ ਚੱਲੇ ਵਿਆਂ ਜੀ, ਪਹਿਲਾਂ ਡੇਰਾਬਸੀ ਤੇ ਡੇਰਾਬਸੀ ਤੋਂ ਰਾਤ ਨੂੰ ਤੁਰੇ ਫਿਰ ਉਰੇ ਪਹੁੰਚੇ, ਕਿੱਥੇ ਪਟਿਆਲਾ ਜੀ, ਕਿੱਥੇ ਅਟਾਰੀ ਬਾਰਡਰ, ਦੇਸ਼ ਦਾ ਐਂਡ ਆ ਜੀ। ਪਰ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹ ਭੈਣ ਭਰਾਵਾਂ ਤੱਕ ਕੋਈ ਇਹੋ ਜਿਹੇ ਉੱਚ ਅਧਿਕਾਰੀਆਂ ਤੱਕ ਪਹੁੰਚ ਸਕੇ, ਜਿਹੜੇ ਸਾਡੇ ਪਰਸਨਲ ਲਿੰਕ ਨੇ, ਕੋਈ ਆਫਿਸਰ ਨੇ, ਕੋਈ ਪੁਲਿਸ ਅਧਿਕਾਰੀ ਨੇ, ਉਹਨਾਂ ਤੱਕ ਸਾਡੇ ਲਿੰਕ ਹੈਗੇ ਜੀ, ਪਰ ਉਹਨਾਂ ਦੇ ਵੀ ਹੱਥ ਬਸ ਨਹੀਂ ਹੈਗੀ ਗੱਲ। ਤਾਂ ਸਾਡੀਆਂ ਸਰਕਾਰਾਂ, ਜਿਹੜਾ ਬੰਧੂਆ ਮਜ਼ਦੂਰੀ ਦਾ ਐਕਟ ਆ ਜਿਹੜਾ, ਉਹਦੇ 'ਤੇ ਜਿਹੜਾ ਧਿਆਨ ਦਿੱਤਾ ਜਾਵੇ, ਵਰਕ ਕੀਤਾ ਜਾਵੇ ਉਹਦੇ 'ਤੇ, ਚਾਹੇ ਤਾਂ ਉਹ ਆਰਮੀ ਤੋਂ ਕਰਵਾਇਆ ਜਾਵੇ, ਚਾਹੇ ਪੁਲਿਸ ਤੋਂ, ਤਾਂ ਹੀ ਇਹ ਚੀਜ਼ ਖਤਮ ਹੋ ਸਕਦੀ ਆ। ਇਹ ਐਡੇ ਵੱਡੇ ਪੱਧਰ 'ਤੇ ਆ ਸਾਡੇ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ, ਇੱਥੇ ਵੀ ਬਾਈ ਉਹਨਾਂ ਨੂੰ ਇਹ ਵੀ ਨਹੀਂ ਲੱਗਦਾ ਹੋਣਾ ਵੀ ਇਹ ਜ਼ੁਲਮ ਆ। ਸਾਡਾ ਜਿਹੜਾ ਪਟਿਆਲਾ ਏਰੀਆ, ਜਲੰਧਰ, ਲੁਧਿਆਣਾ ਏਰੀਆ, ਉੱਧਰ ਆਪਣਾ ਅੰਬਾਲੇ ਤੱਕ ਆ ਜੀ, ਸੰਗਰੂਰ ਤੱਕ ਆ, ਉੱਥੇ ਇੱਦਾਂ ਦੇ ਬੰਦੇ ਘੱਟ ਨੇ। ਕੋਈ ਟਾਮਾ ਟੱਲਾ ਹੋਊ ਕਿਸੇ ਦੇ ਪਰਿਵਾਰਕ ਮੈਂਬਰ ਬਣਾਇਆ ਵਾ, ਪਰ ਇੰਨੀ ਜ਼ਿਆਦਾ ਤਸ਼ੱਦਦ ਨਹੀਂ ਹੈਗੀ। ਉਹ ਕਾਰਨ ਕੀ ਆ? ਦੇਖੋ ਦੇਖੀ ਤੁਰ ਪਾਉਂਦੀ ਹੈ ਗੱਲ। ਇਹ ਵੀ ਇਨਸਾਨ ਨੇ, ਉਹ ਵੀ ਇਨਸਾਨ ਨੇ, ਆਪਾਂ ਵੀ ਇਨਸਾਨ ਹਾਂ, ਇਨਸਾਨ ਇਨਸਾਨ ਆ ਸਾਰੇ। ਕਿਸੇ ਦੀ ਸੋਚ 'ਚ ਕੀ ਚੀਜ਼ ਹੋ ਸਕਦੀ, ਕਿਸੇ ਦੀ ਕੀ ਚੀਜ਼ ਹੋ ਸਕਦੀ ਆ, ਪਰ ਇਹਦਾ ਹੱਲ ਇਹੀ ਆ ਵੀ ਤੁਸੀਂ ਇਹਨੂੰ ਵੱਡੇ ਪੱਧਰ 'ਤੇ ਸਰਕਾਰਾਂ ਤੱਕ ਇਸ ਗੱਲ ਨੂੰ ਪਹੁੰਚਾਓ। ਜੇ ਕੋਈ ਉੱਚ ਅਧਿਕਾਰੀ ਸਾਡੇ ਨਾਲ ਇਸ ਵੀਡੀਓ ਨੂੰ ਦੇਖਦੇ ਨੇ ਤਾਂ ਇਹਨੂੰ ਵੱਡੇ ਪੱਧਰ 'ਤੇ ਜਿਹੜਾ ਬੰਧੂਆ ਮਜ਼ਦੂਰ ਵਾਲਾ ਐਕਟ ਆ ਉਹਦੇ 'ਤੇ ਇਸ ਚੀਜ਼ 'ਤੇ ਵਰਕ ਕਰਨਾ ਜ਼ਰੂਰੀ ਆ, ਕਿਉਂਕਿ ਇਹ ਤਾਂ ਹੀ ਇਹ ਚੀਜ਼ ਖਤਮ ਹੋ ਸਕਦੀ ਹੈ। ਤਰਨ ਤਾਰਨ ਸਾਹਿਬ ਦੇ ਵਿੱਚ, ਅੰਮ੍ਰਿਤਸਰ ਦੇ ਸਾਹਿਬ ਦੇ ਵਿੱਚ, ਔਰ ਜਿਹੜਾ ਗੁਰਦਾਸਪੁਰ ਦਾ ਏਰੀਆ, ਹੁਣ ਸਾਡੇ ਕੋਲ ਪਠਾਨਕੋਟ ਦੀ ਇਤਲਾਹ, ਬੰਦੇ ਨੂੰ ਕੀ ਕਰਦੇ ਨੇ ਜੀ, ਇੱਕ ਤਬੇਲੇ 'ਚ ਬੰਦ ਕਰਦੇ ਨੇ, 22 ਘੰਟੇ ਬੰਦ ਰੱਖਦੇ ਨੇ, 2 ਘੰਟੇ ਖੋਲ੍ਹਦੇ ਨੇ, ਸਿਰਫ ਤਬੇਲੇ 'ਚ ਗੁਲਾਮ ਕੀਤਾ ਵਾ, 2 ਘੰਟੇ ਗੋਆ ਕੂੜਾ ਚੁਕਾਉਂਦੇ ਨੇ, 22 ਘੰਟੇ ਫਿਰ ਬੰਦ ਕਰ ਦਿੰਦੇ ਨੇ। ਇੱਦਾਂ ਦੇ ਬੰਦਿਆਂ ਦੀ ਜ਼ਰੂਰ ਇਤਲਾਹ ਦਿਓ ਤਾਂ ਜੋ ਆਪਾਂ ਲੋਕਾਂ ਨੂੰ ਅਵੇਅਰ ਕਰ ਸਕੀਏ, ਔਰ ਤੁਸੀਂ ਆਪ ਖੁਦ ਅੱਗੇ ਆਓ, ਇੱਥੇ ਸੰਸਥਾ ਨੂੰ ਆਉਣ ਦੀ ਲੋੜ ਨਾ ਪਵੇ, ਪਟਿਆਲਾ ਕਿੱਥੇ, ਅੰਮ੍ਰਿਤਸਰ ਕਿੱਥੇ, ਤੁਸੀਂ ਆਪ ਖੁਦ ਅੱਗੇ ਆਓ ਜੀ। ਔਰ ਇਹਨਾਂ ਬਾਈਆਂ ਨਾਲ ਲੜ ਕੇ ਨਹੀਂ ਸਮਝਾਇਆ ਜਾ ਸਕਦਾ, ਸ਼ਬਦਾਂ ਨਾਲ ਸਮਝਾਇਆ ਜਾ ਸਕਦਾ ਬਾਈਆਂ ਨੂੰ। ਸਾਰੇ ਵੀਰ ਸਾਡੇ ਨਾਲ, ਚਲੋ ਅਸੀਂ ਇਹਨਾਂ ਦੀ ਵੀ ਗੱਲ ਸਮਝਦੇ ਹਾਂ, ਕਿਸੇ ਹੱਦ ਤੱਕ ਇਹ ਸਹੀ ਨੇ, ਪਰ ਇਹ ਵੀ ਗਲਤ ਆ ਵੀ ਕਿਸੇ ਮਾਸੂਮ ਨੂੰ ਰੱਖਣਾ, ਇਹ ਵੀ ਬਹੁਤ ਵੱਡਾ ਜੁਰਮ ਆ ਜੀ। ਪਰ ਜ਼ੁਲਮ 'ਤੇ ਸਾਡੀ ਸਰਕਾਰਾਂ ਕੋਈ ਕੰਮ ਕਰਨ, ਇੱਕੋ ਗੱਲ ਅਸੀਂ ਦੁਬਾਰਾ ਦੁਬਾਰਾ ਰਿਪੀਟ ਤਾਂ ਕਰਦੇ, ਤੁਸੀਂ ਇਸ ਚੀਜ਼ ਨੂੰ ਸ਼ੇਅਰ ਕਰਿਓ ਤਾਂ ਜੋ ਕਿਸੇ ਉੱਚ ਅਧਿਕਾਰੀ ਤੱਕ ਪਹੁੰਚ ਸਕੇ। ਅੱਗੇ ਵੀ ਅਸੀਂ 2-3 ਸੰਸਥਾਵਾਂ ਰਲ ਕੇ ਹਾਈਕੋਰਟ ਦੇ ਵਿੱਚ ਵੀ ਇੱਕ ਕੇਸ ਜਿਹੜਾ ਫਾਈਲ ਕਰਾਂਗੇ ਬੜੀ ਜਲਦੀ, ਮਹਾਰਾਜ ਮਿਹਰ ਕਰਨ, ਉੱਥੇ ਦੱਸਾਂਗੇ 10-20 ਹਜ਼ਾਰ ਬੰਦੇ ਦਾ ਹਵਾਲਾ ਦੇਵਾਂਗੇ ਵੀ ਆਹ ਬੰਦੇ ਫਲਾਣੇ ਫਲਾਣੇ ਦੇ ਘਰ ਫਸੇ ਹੋਏ ਨੇ, ਕਿਉਂ ਨਹੀਂ ਸਰਕਾਰ ਕੰਮ ਕਰ ਰਹੀ, ਕਿਉਂ ਸਾਡੇ ਅੰਮ੍ਰਿਤਸਰ ਦਾ ਬਾਲ ਵਿਭਾਗ ਕਿਉਂ ਨਹੀਂ ਕੰਮ ਕਰਦਾ, ਕਿਉਂਕਿ ਉਹ ਬੱਚਾ ਦਿਖਦਾ ਨਹੀਂ ਹੈਗਾ ਬਾਲ ਵਿਭਾਗ ਨੂੰ ਜੀ। ਜਿਹੜਾ ਕੇਸ ਅਸੀਂ ਵਾਇਰਲ ਕਰ ਦਈਏ ਉਹਦੇ 'ਤੇ ਬਾਲ ਵਿਭਾਗ ਕੰਮ ਕਰਦਾ, ਜਾਂ ਜਿਹੜਾ ਕੇਸ ਅਸੀਂ ਚੱਕ ਲਈ ਉਹਦੇ 'ਤੇ ਸਰਕਾਰ ਕੰਮ ਕਰ ਦਿੰਦੀ ਆ, ਜਿਹੜਾ ਅਸੀਂ ਨਹੀਂ ਚੱਕਦੇ ਉਹ ਕਿਉਂ ਇਹ ਚੀਜ਼ 'ਤੇ, ਇਹ ਚੀਜ਼ ਕਿਉਂ ਹੋ ਰਹੀ ਹੈ, ਇਹਦਾ ਹੱਲ ਸਾਰੇ ਤੁਸੀਂ ਭੈਣ ਭਰਾ ਸਾਨੂੰ ਲੱਭ ਕੇ ਦਿਓ। ਬਾਕੀ ਅਗਲਾ ਜੀਵਨ ਦੇਖਦੇ ਹਾਂ, ਸ਼ੇਅਰ ਕਰਿਓ ਬੱਚਿਆਂ ਦਾ ਤਾਂ ਜੋ ਘਰ ਲੱਭ ਸਕੇ, ਆਪਣਾ ਮਕਸਦ ਸਿਰਫ ਇਹਨੂੰ ਘਰੇ ਪਹੁੰਚਾਉਣੀ ਆ ਜੀ। ਬਾਕੀ ਅਗਲਾ ਜਿਹੜਾ ਕੋਈ ਰਣਨੀਤੀ ਹੋ, ਜਿਵੇਂ ਜਿਵੇਂ ਅੱਗੇ ਰਣਨੀਤੀ ਬਣੂ ਉਵੇਂ ਉਵੇਂ ਤੁਰੀ ਜਾਵਾਂਗੇ, ਪਰ ਜਿਹੜੀ ਬੰਧੂਆ ਮਜ਼ਦੂਰ ਵਾਲੀ ਲਾਈਨ ਹੈ ਇਹ 'ਤੇ ਬਹੁਤ ਵਰਕ ਕਰਨ ਦੀ ਲੋੜ ਆ ਜੀ। ਬਹੁਤ ਵੀਰ ਨੇ ਜਿਹੜੇ ਆਸ਼ਰਮਾਂ ਦੇ ਵਿੱਚ ਮੰਦ ਬੁੱਧੀ ਵੀਰਾਂ ਨੂੰ ਸੜਕਾਂ ਤੋਂ ਕਵਰ ਕਰਦੇ ਨੇ, ਪਰ ਬੰਧੂਆ ਮਜ਼ਦੂਰ ਵਾਲੀ ਲਾਈਨ 'ਤੇ ਬਹੁਤ ਘੱਟ ਲੋਕ ਕੰਮ ਕਰ ਰਹੇ ਨੇ, ਬਹੁਤ ਘੱਟ। ਅਸੀਂ ਚਾਹੁੰਦੇ ਵੀ ਇਹਦੇ ਵਰਕ ਕੀਤਾ ਜਾਵੇ ਤਾਂ ਜੋ ਇਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਇਹ ਬਾਈ ਉਹਨਾਂ ਦਾ ਕਹਿਣਾ ਕੀ ਆ ਵੀ ਤੁਸੀਂ ਪਿੱਛੋਂ ਜਿਹੜਾ ਸੁਧਾਰ ਕਰੋ, ਬਾਰਡਰ ਏਰੀਆ ਇੰਨਾ ਜ਼ਿਆਦਾ ਤੰਗ ਆ, ਬਾਈ ਉਹਨਾਂ ਨੇ ਜੋ ਪ੍ਰੋਬਲਮਾਂ ਦੱਸੀਆਂ ਚਲੋ ਤੁਸੀਂ ਉਰੇ ਆ ਕੇ ਸਰਚ ਵੀ ਕਰ ਸਕਦੇ। ਉਹ ਕਹਿੰਦੇ ਅਸੀਂ ਪਿੰਡੋ ਪਿੰਡੀ ਸਾਰੇ ਇੱਕ ਮਤੇ ਪਾ ਕੇ ਉਹਨਾਂ ਨੂੰ ਛੱਡ ਦਾਂਗੇ ਜੀ। ਕਿਤੇ ਨਾ ਕਿਤੇ ਇਹ ਜਿਹੜਾ ਬਸ ਸਾਡੇ ਤੋਂ ਇਹੀ ਆ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ
सामने शायद फेंसिंग दिखती होवे जी संगत नूं, सामने पाकिस्तान की चौंकी है जी। और इहदा हल सारे भैण भरा जरूर वीडियो शेयर करके जिहड़ा सानूं लभ के दिओ जी। ठीक है जी, वाहिगुरू जी का खालसा वाहिगुरू जी की फतह। ਬਾਈ ਦਾ ਨੰਬਰ ਲੈ ਲਿਆ ਨਾ ਪਹਿਲਮਾਨ ਬਾਈ ਦਾ? ਮੈਂ ਉਹਨਾਂ ਲੈ ਲਿਆ ਜੀ। ਠੀਕ ਹੈ, ਕੀ ਨਾਮ ਸੀ ਉਹਨਾਂ ਦਾ? ਮੈਂ ਉਹ ਬਾਈ ਨੂੰ ਦਿੰਦਾ ਪਹਿਲਮਾਨ, ਦਿਓ ਮਾੜਾ ਜਿਹਾ। ਗੁਲਜ਼ਾਰ ਬਾਈ ਜੀ ਆ, ਸੇਵ ਕਰ ਲਿਓ ਨੰਬਰ। ਹਾਂਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਿੱਧਰੋਂ ਇੱਧਰੋਂ ਆਏ ਦੇ ਨਾ ਜੀ? ਅਸੀਂ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਰ ਪਏ ਜੀ ਅੰਮ੍ਰਿਤਸਰ, ਜਿਹੜਾ ਪੁਲ ਕੰਜਰੀ ਪਿੰਡ ਤੋਂ ਵਾਪਸ ਨਿਕਲ ਚੁੱਕੇ ਹਾਂ ਜੀ। ਪਰ ਸਾਰੀ ਸੰਗਤ ਇਸ ਵੀਡੀਓ ਨੂੰ ਧਿਆਨ ਨਾਲ ਸੁਣੇ ਅਤੇ ਸਾਨੂੰ ਇਸ ਚੀਜ਼ ਦਾ ਹੱਲ ਲੱਭ ਕੇ ਦੇਵੇ ਜੀ ਕਿ ਇੱਦਾਂ ਦੇ ਬੰਦਿਆਂ 'ਤੇ ਕਾਰਵਾਈਆਂ ਕਰਾਈਏ ਕਿਵੇਂ ਲੜੀਏ ਜੀ, ਅਸੀਂ ਇਕੱਲੇ ਕਿਵੇਂ ਲੜ ਸਕਦੇ ਹਾਂ? ਜਾਂ ਤਾਂ ਸਾਨੂੰ ਇੱਕ ਲੀਗਲ ਤੁਸੀਂ ਇੱਦਾਂ ਦੀ ਟੀਮ ਦੇ ਦਿਓ ਸਾਰੇ ਭੈਣ ਭਰਾ ਰਲ ਕੇ, ਜਿਹੜੀ ਜਦੋਂ ਅਸੀਂ ਬੰਦਾ ਚੜਾ ਕੇ ਜਾਂਦੇ ਹਾਂ ਤਾਂ ਪਿੱਛੋਂ ਕਾਰਵਾਈ ਕਰਵਾ ਦੇਵੇ। ਹੁਣ ਅਸੀਂ ਅੰਮ੍ਰਿਤਸਰ, ਤੁਸੀਂ ਦੇਖੋ ਪਟਿਆਲੇ ਤੋਂ ਕਿੰਨਾ ਫਰਕ ਆ ਜੀ, ਅਸੀਂ ਵੀ ਸਫ਼ਰ ਦੇ ਵਿੱਚ ਬੇਰਾਮ ਹੋ ਜਾਂਦੇ ਹਾਂ ਜੀ। ਪਰ ਸਾਡਾ ਮਕਸਦ ਇਹੀ ਆ ਵੀ ਚਲੋ ਜਿੰਨੇ ਕੁ ਵੀ ਘਰ ਪਹੁੰਚਾ ਸਕਦੇ ਹਾਂ, 10, 20, 30, 40, 50, 100, ਚਲੋ ਆਪਾਂ ਇਹੀ ਇਹੀ ਮੰਨ ਲੈਂਦੇ ਹਾਂ ਨਾ ਜੀ। ਪਰ ਜੇਕਰ ਕੋਈ ਸਾਨੂੰ ਇੱਕ ਲੀਗਲ ਟੀਮ ਇੱਦਾਂ ਦੀ ਮਿਲ ਜਾਵੇ ਜਿਹੜੀ ਕਿ ਜਿਹਦੇ ਵਿੱਚ ਕਿ ਇਹਨਾਂ ਲੋਕਾਂ 'ਤੇ ਕਾਰਵਾਈ ਕੀਤੀ ਜਾ ਸਕੇ, ਜਿਹੜੇ ਲੋਕ ਜ਼ਿਆਦਾ ਜ਼ੁਲਮ ਕਰਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਾਓ ਵੀਰੇ, ਆ ਜਾਓ ਆ ਜਾਓ ਆ ਜਾਓ ਆ ਜਾਓ, ਪਹੁੰਚ ਗਏ ਆਪਾਂ ਆਪਣੇ ਟਿਕਾਣੇ 'ਤੇ। ਸੰਗਤ ਜੀ, ਅਸੀਂ ਇਸ ਟਾਈਮ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਕੱਲ੍ਹ ਅਸੀਂ ਰਾਤ ਤੁਰੇ ਸੀ ਜੀ, ਕੱਲ੍ਹ ਦੀ ਰਾਤ ਵੀ ਅੱਜ ਵੀ ਬਹੁਤ ਜ਼ਿਆਦਾ ਸਫ਼ਰ ਸੀਗਾ, ਤੁਸੀਂ ਦੇਖਿਆ ਜੀ। ਅਟਾਰੀ ਬਾਰਡਰ ਜਿੱਥੇ ਪਾਕਿਸਤਾਨ ਦੀ ਜਿਹੜੀ ਤਾਰ ਆ ਜਿਹੜੀ, ਉੱਥੇ ਤੱਕ ਅਸੀਂ ਗਏ ਸੀਗੇ ਜੀ। ਜਿੰਨਾ ਜ਼ੁਲਮ ਇਹਨਾਂ ਵੀਰਾਂ 'ਤੇ ਹੋ ਰਿਹਾ ਜੀ, ਇਹਦਾ ਸਾਡੀ ਸਰਕਾਰ ਕੋਈ ਗੌਰ ਕਰੇ ਜੀ, ਤਾਂ ਜੋ ਇਹਨਾਂ ਵੀਰਾਂ ਲਈ ਆਪਾਂ ਕੁਛ ਕਰ ਸਕੀਏ। ਆਜੋ ਜੀ, ਆਜੋ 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 ਆਜੋ, ਚਲੋ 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 ਚਲੋ, ਫਿਰ ਚੱਕ ਲਾਂਗੇ ਬੋਕੇ, ਚਲ ਆਜੋ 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 ਆਜੋ। ਔਰ ਅਸੀਂ ਸੰਗਤ ਜੀ ਪਟਿਆਲੇ ਆਪਣਾ ਫਰਜ਼ ਸੇਵਾ ਸੁਸਾਇਟੀ 'ਚ ਪਹੁੰਚ ਚੁੱਕੇ ਹਾਂ ਜੀ। ਸਾਡੀ ਬੇਨਤੀ ਸਾਰੇ ਭੈਣ ਭਰਾਵਾਂ ਅੱਗੇ ਇਹੀ ਆ, ਸਾਡਾ ਮਕਸਦ ਇਹੀ ਆ ਵੀ ਇਹਨਾਂ ਵੀਰਾਂ ਦਾ ਘਰ ਲੱਭਣਾ ਜੀ। ਆਜੋ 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 ਆਜੋ, ਤਾਂ ਜੋ ਤੁਸੀਂ ਇਹਨਾਂ ਨੂੰ ਘਰੋਂ ਘਰੀ ਪਹੁੰਚਾਉਣ ਦੇ ਵਿੱਚ ਆਪਾਂ ਕਾਮਯਾਬ ਹੋਈਏ। ਤੁਸੀਂ ਸਿਰਫ ਵੀਡੀਓ ਨੂੰ ਸ਼ੇਅਰ ਕਰਨਾ, ਇਹਨਾਂ ਦੀ ਪਹਿਚਾਣ ਕਰਨੀ ਆ ਤਾਂ ਜੋ ਇਹਨਾਂ ਦਾ ਜਿਹੜਾ ਘਰ ਲੱਭ ਸਕੇ। ਔਰ ਘਰ ਮਾਂ ਬਾਪ ਕਿੰਨੇ ਪਰੇਸ਼ਾਨ ਹੋਣਗੇ, ਦੇਖੋ ਜੀ। ਇੱਧਰ ਆਓ, ਇੱਧਰ ਆਓ, ਇੱਧਰ ਆਜੋ ਆਜੋ ਆਜੋ। ਔਰ ਹਾਂ, ਕੁੱਤਾ, ਇਹ ਬੰਦਾ ਪੰਜਾਬੀ ਵੀ ਲੱਗਦਾ ਸਾਨੂੰ ਜੀ, ਜਿਹੜੇ ਇਹਦੇ ਬੋਲ ਨੇ ਜੀ, ਸਾਨੂੰ ਇਹ ਬੰਦਾ ਪੰਜਾਬੀ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਸੰਗਤ, ਆਹ ਦੇਖੋ, ਆਹ ਦੇਖੋ, ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ। ਹਾਂਜੀ ਭਾਈ, ਵੀਰੇ ਵੀਰੇ ਬੋਲੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ, ਪੰਜ ਵਾਰੀ ਬੋਲ ਦੋ, ਪੰਜ ਵਾਰੀ ਬੋਲੋ ਵਾਹਿਗੁਰੂ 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 ਵਾਹਿਗੁਰੂ, ਬੋਲੋ ਵਾਹਿਗੁਰੂ ਵਾਹਿਗੁਰੂ। ਹਾਂ ਠੀਕ ਆ ਠੀਕ ਆ ਠੀਕ ਆ, ਵਾਹਿਗੁਰੂ ਬੋਲੋ, ਵਾਹਿਗੁਰੂ। ਹਾਂ ਠੀਕ ਆ ਠੀਕ ਆ, ਤੁਸੀਂ ਬੋਲੋ ਵਾਹਿਗੁਰੂ, ਬੋਲੋ ਬੋਲੋ ਵਾਹਿਗੁਰੂ। ਹੇ ਬਾਈ, ਸੰਗਤ ਜੀ ਤੁਸੀਂ ਇੱਕ ਚੀਜ਼ ਦੇਖੋ, ਜਦੋਂ ਵੀ ਆਪਾਂ ਬੰਦਾ ਛਡਾਉਂਦੇ ਹਾਂ ਨਾ ਜੀ, ਐਂ ਹੱਡ ਨਿਕਲੇ ਪਏ ਹੁੰਦੇ ਨੇ, ਇੱਧਰ ਨੂੰ ਮੂੰਹ ਕਰਿਓ, ਆਹ ਸਾਰਾ ਸਰੀਰ ਤਾਂ ਠੀਕ ਆ, ਦੇਖੋ ਤੁਸੀਂ ਹੱਡ ਵੀ ਤੱਕ ਕੱਢੇ ਪਏ ਹੁੰਦੇ ਨੇ, ਭੁੱਖ ਮਰੀ ਇੰਨੀ ਜ਼ਿਆਦਾ। ਮੈਂ ਕਹਿੰਦਾ ਬਜ਼ੁਰਗਾਂ ਦੇ ਇੰਨੇ ਕੁ ਬੁਰੇ ਹਾਲਾਤ ਨੇ ਤੁਹਾਡੇ ਸਾਹਮਣੇ ਨੇ, ਖਬਰ ਕਿੰਨਾ ਕੁ ਤਸ਼ੱਦਦ ਝੱਲਿਆ ਇਹਨਾਂ ਨੇ। ਆਹ ਬੰਦਾ ਤੁਸੀਂ ਦੇਖੋ, ਜਿਹੜਾ ਵੀਰ ਆ ਜਿਹਦੇ ਕਰਕੇ ਅਸੀਂ ਸਪੈਸ਼ਲ ਗਏ ਸੀ ਜੀ, ਇਹਦੇ ਸਿਰ ਦੇ ਵਿੱਚ ਤੁਸੀਂ ਦੇਖੋ, ਜੇ ਸੰਗਤ ਨੂੰ ਦਿਖਦਾ ਹੋਵੇ ਇਹ ਅੱਟਣ ਇੰਨਾ ਕੁ ਪੋਲਾ ਹੋਇਆ ਵਾ, ਇਹ ਸਿਰਫ ਟੋਕਰੇ ਚੱਕ ਚੱਕ ਹੀ ਪੋਲਾ ਹੋਇਆ ਪਿਆ। ਇਹ ਜਿਹੜਾ ਤਸ਼ੱਦਦ ਆ ਨਾ, ਇਹ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ। ਸੰਗਤ ਜੀ, ਸਾਡੀ ਬੇਨਤੀ ਇਹੀ ਆ, ਅਸੀਂ ਕੁਛ ਨਹੀਂ ਕਰ ਸਕਦੇ, ਕੋਈ ਪਰਚੇ ਨਹੀਂ ਦਰਜ ਕਰਾ ਸਕਦੇ, ਕਿਉਂਕਿ ਅੰਮ੍ਰਿਤਸਰ ਕਿੱਥੇ ਪਿਆ ਸੀ, ਕਿੱਥੇ ਪਿਆ। ਠੀਕ ਹੈ, ਅਸੀਂ ਕੇਸ ਵੀ ਲੜਾਂਗੇ ਕਿਤੇ ਸਮਾਂ ਆਉਂਦਾ, ਪਰ ਸਾਡੀ ਬੇਨਤੀ ਇਹਨਾਂ ਦਾ ਘਰ ਲੱਭੋ, ਆਪਾਂ ਘਰੋਂ ਘਰੀ ਪਹੁੰਚਾਈਏ ਅੱਜ ਇਹਨਾਂ ਨੂੰ। ਕੋਈ ਜ਼ਰੂਰੀ ਅਸੀਂ ਬੇਨਤੀ ਕਰ ਦਿੰਦੇ, ਇੱਕ ਲੀਗਲ ਜਿਹੜੀ ਕੋਈ, ਜਿਵੇਂ ਕੋਈ ਇੱਦਾਂ ਦੇ ਸਾਡੀ ਟੀਮ ਸਾਡੇ ਨਾਲ ਜੁੜੇ, ਜਿਹੜੀ ਜਿਹੜੀ ਇੱਦਾਂ ਦੇ ਕੇਸਾਂ ਸਾਡੀ ਮਦਦ ਕਰੇ, ਜਿਹੜੀ ਪਰਸਨਲੀ ਤੌਰ 'ਤੇ ਨਾਲ ਤੁਰ ਕੇ ਸਾਡੀ ਮਦਦ ਕਰੇ। ਅਸੀਂ ਤਾਂ ਹੁਣ ਇੱਕ ਸਿੰਗਲ ਜਿਹਾ ਇੱਕ ਆਦਮੀ ਹਾਂ, ਇੱਕ ਸੰਗਤ ਦੇ ਸਾਥ ਨਾਲ ਚੱਲ ਰਹੇ ਹਾਂ, ਪਰ ਕੋਈ ਇੱਦਾਂ ਦੀ ਟੀਮ ਸਾਡੇ ਨਾਲ ਜੁੜੇ ਜਿਹੜੀ ਸਾਡੇ ਮਗਰੋਂ ਕਾਰਵਾਈ ਕਰੇ ਉੱਥੇ, ਜਿਹੜੀ ਮਗਰੋਂ ਥਾਣੇ ਦੇ ਵਿੱਚ, ਹੋਰ ਲੱਲੇ ਭੱਬੇ, ਜਿਹੜੇ ਵੀ ਤੁਸੀਂ ਸਮਝ ਸਕਦੇ ਹੋ ਸਾਰੇ ਭੈਣ ਭਰਾ ਜੀ। ਔਰ
ਜਿਹੜੇ ਤਿੰਨੇ ਵੀਰ ਨੇ ਇਹ ਕੁਛ ਨਹੀਂ ਬੋਲਦੇ, ਬਾਕੀ ਨਾ ਆਪਾਂ ਇਹਨਾਂ ਨੂੰ ਇਸ਼ਨਾਨ ਕਰਾ ਕੇ ਫਿਰ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੀ। ਔਰ ਹਾਂਜੀ ਹਾਂਜੀ, ਅੱਜ ਪਾਣੀ ਦਾ ਗਲਾਸ ਲਿਆ ਕੇ ਦਿਓ ਜੀ, ਪਾਣੀ, ਚਾਹ, ਚਾਹ, ਰੋਟੀ। ਹਾਏ ਹਾਏ, ਬੋਲੋ ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੋ ਵਾਹਿਗੁਰੂ। ਬੋਲੋ ਬੋਲੇ ਸੋ ਨਿਹਾਲ, ਬੋਲੋ ਸਤਿ ਸ਼੍ਰੀ ਅਕਾਲ। ਬੋਲੋ ਵੀਰੇ, ਤੁਹਾਡਾ ਨਾਮ ਕੀ ਹੈ? ਵੀਰੇ ਨਾਮ ਕੀ ਹੈ ਤੁਹਾਡਾ? ਨਾਮ ਨਾਮ ਕੀ ਹੈ ਤੁਹਾਡਾ ਬਾਈ? ਨਾਮ ਕੀ ਹੈ ਤੁਹਾਡਾ? ਨਾਮ ਕੀ ਆ ਦੱਸ ਦਿਓ ਯਾਰ। ਬਸ ਸਾਡੀ ਬੇਨਤੀ ਹੈ ਭੈਣ ਭਰਾ, ਬੋਲੋ ਵਾਹਿਗੁਰੂ ਯਾਰ। ਇਹਦਾ ਨਾਮ ਵਾਹਿਗੁਰੂ ਹੀ ਰੱਖ ਦਿਓ ਵੀਰੇ। ਠੀਕ ਆ ਵਾਹਿਗੁਰੂ ਹੈ, ਠੀਕ ਆ ਠੀਕ ਆ ਬਾਪੂ ਜੀ। ਇਹਦੇ ਨਾਲ ਡਾਕੂਮੈਂਟਾਂ ਦੇ ਜਦੋਂ ਆਪਾਂ ਉਹ ਕਰਾਂਗੇ, ਦਵਾਈ ਚੱਲਦੀ ਕਰਦੇ, ਨਾਂ ਵਾਹਿਗੁਰੂ ਹੈ। ਠੀਕ ਆ ਜੀ, ਵਾਹਿਗੁਰੂ ਸਿੰਘ। ਔਰ ਆਪਣਾ ਵਾਹਿਗੁਰੂ ਵਾਹਿਗੁਰੂ, ਬੋਲੋ ਵਾਹਿਗੁਰੂ। ਹਾਂ ਖਾਣਾ ਖਾਂਦੇ ਆਪਾਂ, ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਸ ਠੀਕ ਹੈ ਜੀ, ਇਹ ਪੰਜਾਬੀ ਸੰਗਤ ਜੀ ਤੁਹਾਡੇ 'ਤੇ ਆ। ਪਲੀਜ਼ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਅਤੇ ਫਿਰ ਆਪਾਂ ਤੁਹਾਨੂੰ ਅਗਲੇ ਦਿਨ ਜਿਹੜਾ ਦਰਸ਼ਨ ਇਹਨਾਂ ਦੇ ਕਰਵਾਉਂਦੇ ਹਾਂ, ਅਤੇ ਹੁਣ ਇਹਨਾਂ ਨੂੰ ਇਸ਼ਨਾਨ ਕਰਾ ਕੇ ਪ੍ਰਸ਼ਾਦਾ ਛਕਾ ਕੇ ਰੈਸਟ ਕਰਨ, ਕਿਉਂਕਿ ਬਹੁਤ ਸਾਲ ਹੋ ਗਏ। ਮੈਨੂੰ ਲੱਗਦਾ ਜੀ ਵੀ ਜਿਹੜੀ ਨੀਂਦ ਅੱਜ ਇਹਨਾਂ ਨੂੰ ਉਰੇ ਆਉਣੀ ਆ ਨਾ ਜੀ, ਉਹ ਤਾਂ ਇਹ ਕਦੇ ਇਹਨਾਂ ਨੇ ਸੁਪਨੇ 'ਚ ਵੀ ਨਹੀਂ ਸੋਚੀ ਹੋਣੀ ਜੀ। ਇੱਕ ਸਵਰਗ ਆ, ਉੱਥੇ ਇੱਕ ਨਰਕ ਸੀ। ਪਰ ਜਿਹੜੇ ਭੈਣ ਭਰਾ ਇੱਦਾਂ ਦੇ ਵੀਰਾਂ ਨੂੰ ਰੱਖਦੇ ਨੇ, ਸਾਡੀ ਬੇਨਤੀ ਆ ਅੰਮ੍ਰਿਤਸਰ ਖਾਸ ਕਰਕੇ ਜ਼ਿਲ੍ਹੇ ਦੇ ਵਿੱਚ, ਵੀ ਤੁਸੀਂ ਭੈਣ ਭਰਾ ਸਾਰੇ ਅਵੇਅਰ ਹੋਵੋ, ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਦਿਓ, ਬੰਦ ਕਰ ਦਿਓ। ਕੋਈ ਆਪਣੇ ਦੇਖੋ, ਮੰਨ ਲਓ ਇਸ ਵੀਰ ਨੂੰ ਰੱਖਿਆ ਹੋਇਆ ਸੀ ਕਿਸੇ ਵੀਰ ਨੇ, ਨਾ ਤਾਂ ਉਹ ਵੀਰ ਅਮੀਰ ਹੋਣ ਲੱਗੇ ਨੇ, ਅਤੇ ਜੇ ਅੱਜ ਉਹਨਾਂ ਕੋਲੋਂ ਆ ਗਏ ਨਾ ਉਹ ਗਰੀਬ ਹੋਣ ਲੱਗੇ ਨੇ। ਅਤੇ ਪਟਿਆਲਾ ਜ਼ਿਲ੍ਹਾ, ਲੁਧਿਆਣਾ ਜ਼ਿਲ੍ਹਾ ਨਹੀਂ ਲੋਕਾਂ ਦੇ ਰੱਖੇ ਪਏ, ਅਤੇ ਕਿੰਨੇ ਕੁ ਗਰੀਬ ਹੋ ਗਏ ਲੋਕ। ਇਸ ਕਰਕੇ ਤਾਂ ਸਾਡੇ ਲੋਕਾਂ ਨੂੰ, ਅੰਮ੍ਰਿਤਸਰ ਜ਼ਿਲ੍ਹੇ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਰੇ ਭੈਣ ਭਰਾ ਅਵੇਅਰ ਹੋਵੋ, ਇੱਦਾਂ ਦੇ ਬੱਚਿਆਂ ਦੇ ਜ਼ੁਲਮ ਬੰਦ ਕਰ ਦਿਓ ਜੀ। ਜਿੱਥੇ ਤੁਸੀਂ ਕਹੋਗੇ ਉੱਥੇ ਤੁਹਾਡੇ ਨਾਲ ਸੰਸਥਾ ਖੜੂਗੀ ਜੀ। ਉੱਥੇ ਬਹੁਤ ਵੀਰ ਚੰਗੇ ਵੀ ਸੀਗੇ, ਇੱਕ ਸਾਨੂੰ ਬਾਈ ਜੀ ਬਹੁਤ ਵਧੀਆ ਵਿਚਾਰਾਂ ਦੇ ਵਿੱਚ ਵੀਰ ਵੀ ਮਿਲੇ, ਇਹੋ ਜਿਹੀ ਗੱਲ ਨਹੀਂ, ਸਾਡੀ ਗੱਲ ਨੂੰ ਵੀ ਸਮਝਿਆ ਉਹਨਾਂ ਨੇ, ਅਤੇ ਅਸੀਂ ਵੀ ਉਹਨਾਂ ਦੀਆਂ ਗੱਲਾਂ ਨੂੰ ਸਮਝਿਆ ਵੀ ਕਿਹੜੀਆਂ ਪ੍ਰੋਬਲਮ ਉਹਨਾਂ 'ਤੇ ਆ ਰਹੀਆਂ ਨੇ। ਬਾਰਡਰ ਏਰੀਆ ਦੇ ਵਿੱਚ ਰਹਿਣਾ ਬੜਾ ਮੁਸ਼ਕਲ ਆ, ਤੁਸੀਂ ਸਾਰੇ ਸਮਝਦੇ ਹੋ। ਪਰ ਜਿਹੜੀ ਇਹ ਤਸ਼ੱਦਤ ਹੋ ਰਹੀ ਹੈ ਜੀ, ਇਹਨੂੰ ਅੰਮ੍ਰਿਤਸਰ ਦੇ ਲੋਕ ਹੀ ਬੰਦ ਕਰ ਸਕਦੇ ਨੇ। ਬਾਕੀ ਅੱਗੇ ਗੁਰੂ ਸਾਹਿਬ ਮਿਹਰ ਕਰਨਗੇ ਜੀ। ਔਰ ਆਪਣਾ ਫਰਜ਼ ਸੇਵਾ ਸੁਸਾਇਟੀ, ਅਸੀਂ ਤੁਹਾਨੂੰ ਥੋੜ੍ਹਾ ਜਿਹਾ ਸਾਡਾ ਪਰਿਵਾਰ ਦੇ ਵੀ ਦਰਸ਼ਨ ਕਰਾ ਦਿੰਦੇ ਹਾਂ ਜੀ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਬਿਲਡਿੰਗ ਬਣਦੀ ਆ ਸੰਗਤ ਜੀ, ਇਹਦੇ ਵਿੱਚ ਨਾ ਜੀ ਕਰੀਬ 200 ਮੈਂਬਰ ਦਾ ਪ੍ਰਬੰਧ ਆ ਜਿਹੜਾ ਅੱਗੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਪ੍ਰਸ਼ਾਦਾ ਛੱਕ ਕੇ ਹਟੇ ਨੇ ਜੀ, ਬਰਤਨ ਸਾਫ਼ ਕਰ ਰਹੇ ਨੇ ਜੀ। ਔਰ ਇਹ ਬਿਲਡਿੰਗ ਦੇ ਵਿੱਚ ਫਿਰ 200 ਮੈਂਬਰ ਰਹਿ ਸਕੂਗਾ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸ਼ੇਰਾ ਮੇਰਾ ਭਰਾ, ਲਾਡੀ ਕਿਵੇਂ ਆ? ਕੈਂਡੀ ਕਿਵੇਂ ਆ? ਸੁਖਮੰਦਰ ਕਿਵੇਂ ਵੀਰੇ? ਚੱਕਰਵਰਤੀ ਕਿਵੇਂ ਪੁੱਤ? ਠੀਕ ਆ। ਪ੍ਰਸ਼ਾਦਾ ਛਕ ਲਿਆ? ਖਾਣਾ ਖਾ ਲਿਆ? ਕਿੰਨੇ ਪ੍ਰਸ਼ਾਦੇ ਛਕੇ? 3 ਹੈ। ਅੱਜ ਤਾਂ ਸੁਨੱਖਾ ਹੋਇਆ ਬੈਠਾ ਮੇਰਾ ਭਰਾ। ਬ੍ਰਸ਼ ਕੀਤਾ ਤੇ ਬ੍ਰਸ਼? ਠੀਕ ਆ, ਅੱਜ ਫੋਟੋ ਖਿੱਚੀ ਆਪਾਂ ਦੋਵੇਂ ਜਣਿਆਂ ਦਾ। ਬੋਲੋ ਵਾਹਿਗੁਰੂ ਵਾਹਿਗੁਰੂ। ਕੋਈ ਨਾ ਹੱਥ ਰੱਖ ਲੈਂਦੇ, ਮੈਨੂੰ ਕੁਛ ਨਹੀਂ ਹੁੰਦਾ ਪੁੱਤ। ਉੱਧਰ ਬੋਲੋ ਵਾਹਿਗੁਰੂ ਵਾਹਿਗੁਰੂ। ਹਾਂ ਠੀਕ ਆ, ਚੰਗਾ। ਦੇਖੋ ਆ, ਚੰਗਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਬੋਲੋ ਵਾਹਿਗੁਰੂ। ਠੀਕ ਆ। ਔਰ ਸੰਗਤ ਜੀ, ਸਾਡਾ ਛੋਟਾ ਜਿਹਾ ਇਹ ਪਰਿਵਾਰ ਆ ਹਾਲ ਤਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਔਰ ਜਿਹੜਾ ਉੱਪਰ ਵੀ ਤੁਸੀਂ ਦੇਖੋ ਮੋਟਰ ਵਾਲਾ ਕੋਠੇ ਦੀ ਫੋਟੋ ਉਹਨਾਂ ਸਮਿਆਂ ਦੀ। ਔਰ ਫਿਰ ਬਾਕੀ ਤਾਂ ਨਾ ਜੀ ਹੁਣ 2 ਰਾਤਾਂ ਹੋਣ ਵਾਲੀਆਂ ਹੋ ਗਈਆਂ, ਥੱਕੇ ਪਿਆਂ ਜੀ। ਫਿਰ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਇਹਨੂੰ ਇੰਨਾ ਕੁ ਸ਼ੇਅਰ ਕਰੋਗੇ। ਔਰ ਇਹਨਾਂ ਜਿਹੜੇ ਮਾਸੂਮ ਵੀਰਾਂ ਦੇ ਜਿਹੜੇ ਵਿਚਾਰੇ ਤਸ਼ੱਦਦ ਝੱਲ ਕੇ ਆਏ ਨੇ, ਇਹਨਾਂ ਦੇ ਘਰ ਸਾਨੂੰ ਲੱਭ ਕੇ ਦਿਓਗੇ ਜੀ। ਬਹੁਤ ਬਹੁਤ ਧੰਨਵਾਦ ਜੀ। ਕੋਈ ਗਲਤੀ ਹੋ ਗਈ ਹੋਵੇ ਜਾਣੇ ਅਣਜਾਣੇ ਦੇ ਵਿੱਚ, ਸਾਨੂੰ ਮਾਫ਼ ਕਰਿਓ। ਸਾਡੀ ਜਿਹੜੀ ਤੁਸੀਂ ਸੰਪਰਕ ਕਰਨਾ ਉਹ ਇੰਸਟਾਗ੍ਰਾਮ 'ਤੇ ਹੀ ਕਰਿਓ ਸਾਡੇ ਨਾਲ ਜੀ, ਜਾਂ ਵਟਸਐਪ ਦੇ ਜ਼ਰੀਏ ਕਰਿਓ ਜੀ। ਕਿਉਂ? ਕਿਉਂਕਿ ਸਾਡੇ ਕੋਲ ਕੋਲਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।